जस पंजाबी देखते हुए सारे दर्शकों मेरे वालों प्यार भरी सत श्री अकाल। स्वागत प्रोग्राम अज का मुद्दा दे विच मैं तुहाडी होस्ट आशमिता। जिस तरह तुहानू लगातार डे वन तो साडी टीम वक वक अपडेट्स प्रोवाइड करी है, किस तरह अंदोलन की रंग रूप लै रहा है, किस तरह इस मुद्दे का फैसला हो रहा नहीं हो रहा, वक वक किसान जथेबंदियां उन्हां दे आगुआं दे नाल गल हो रही है, तो सरकार ते जथेबंदियां दे विच किस तरह इस चीज़ नू डिस्कस किया जा रहा है। रीसेंटली कल दी ही गल है कि सुप्रीम कोर्ट ने कहा कि देखो जी सरकार वालों इस मसले नू लैके कोई प्रोग्रेस नहीं सानू वेख रहा वेखन नू मिल रहा, इन्ने शहीद हो रहे हैं, बुजुर्ग बच्चे मावां तीआं सड़कां ते बैठे हुए हैं, इन्नी सर्दियां दे दिन चल रहे हैं ते हले तक सिर्फ तुहाडी मीटिंगां ही चल रही हैं, ते अगर सानू इहदे विच कोई इंटरफेरेंस करन दी लोड़ हैगी ते आपां जरूर करांगे। ट्यूजडे दी दुपहर दा टाइम हैगा, सुप्रीम कोर्ट वालों की फैसला आऊगा उहदी सानू उड़ीक है, पर उस तों पहले पहुंचे हां सिंघू बॉर्डर ते अज मैनूं बहुत खुशी हो रही है तुहाडे नाल एक बहुत इंटरेस्टिंग ते इंटेलैक्चुअल गैसट पेश करन करके साडे नाल जुड़े हन कुलवंत सिंह संधु जी, जमहूरी किसान सभा दे बारे ओ सानू दसणगे, उहनां दे वल्लों की कुछ अपडेट्स ते की किस तरह इह डिस्कशन हो रही है तुहाडे जथेबंदी नूं लै के, जो सारे जथेबंदियां रल के सरकार दे नाल डिस्कशन करदे आ उहनां दी सारी अपडेट्स पर। सब तों पहले सर तुहाडा प्रोग्राम दे विच स्वागत, सति श्री अकाल। सति श्री अकाल संधु जी, सब तो पहले तो मैं चाहवांगी तुसी थोड़ा जा सानू दसो, इन्नी ज़्यादा इत्थे जथेबंदियां हन, किसान यूनियनस हन जिन्हां दे वल्लों गवर्नमेंट दे नाल सरकार दे नाल बैठक ते डिस्कशनस हो रही हैं, बट खास करके इस जथेबंदी दी थोड़ी जी तुसी सानू हिस्ट्री दसो कि इतिहास सानू दसदा है ते की आपां कह सकदे हां फाइट्स इस यूनियन ने अगे खड़ के लड़ियां हन जिन्हां दे बारे जानकारी सानू होनी चाहीदी है। अरुणता जी, मेरा नाम कुलवंत सिंह संधु है, मैं जमहूरी किसान सभा पंजाब का जनरल सकत्र हाँ जी। साड़ी जथेबंदी 2001 होद में आई सी, असी इमीजिएटली उदों बिल्कुल डेमोक्रेटिक बेस से काम करते हैं, कोई साड़ी ऑर्गेनाइजेशन के नुमाइंदे जिहड़े नोमीनेटेड नहीं होंदे, उपरों नहीं चुने जाते, ग्राउंड लैवल तो चुने जाते हैं, इस करके साड़ी जथेबंदी नाल जमहूरी किसान सभा है। इमीजिएटली आफ्टर दैट कैप्टन सरकार की सरकार आ गई सी, यदि कैप्टन अमरिंदर सिंह दी, इन्हां ने काफ़ी सारे लोगों के बोझ पाए सके, एक उदों इलैक्शन वादा किया कि असी 30 रुपए बोनस देवे झोने पर पैड़ी पर जे साड़ी सरकार होंद विच आ गई। सेंट विच बीजेपी की सरकार सी, उदों वाजपाई की, बहुत सारे उस सरकार वालों लोगों के भार पाए जा रहा सी, ते कैप्टन ने एक ऑल पार्टी मीटिंग सद्दी सी जिहदे विच किसान जथेबंदियां भी सी, सारियां पार्टियां भी सी, ते असी रेलां वगैरह रोक रहे सी, पटियाले मुजाहरे कर रहे सी, चंडीगढ़ मुजाहरे कर रहे सी, असी 3-5 जथेबंदियां पटियाले बैठे सी बिजली बोर्ड दे दफ्तर सामने, 3 जथेबंदियां चंडीगढ़ बैठिया सी। उस वेले पछौरा सिंह सिद्धूपुर ने पहली बारी कपड़े ला के मुजाहरा किया सी, ते जदों कैप्टन ने मीटिंग सद्दी ते उहने कहा भी मैं तुहानू लीड करन तैयार हाँ, जिदां हर पार्टी दी आदत हुंदी आ भी मेरा हीरो बन जावां, तो उन्होंने कहा जी भी मैं मूहरे लगन तैयार हाँ, थोड़े तुम मेरे मगर लगो, आप सेंट की सरकार के खिलाफ लड़िए, जोड़ा झोना निशी चक हों क्वालिटी के नाते। पहली एजुकेशन साड़ी वो सी 3-6-3 की गल आ, 2-3 की। उस वेले साड़ी जथेबंदी सी जिन्होंने खड़ के कहा भी मुख्यमंत्री साहब पहला अपने वायदियां दे पूरे करो, फिर तुसी दूजे नूं कहण दे योग होंदे आ, नहीं तां तुसी आप तुसी लोकां नूं लटका रहे हैं, तो उहदा की फायदा। उन्हां नूं इमीजिएट उन्हें कहा सानूं खाणा खा लो, असीं कहा खाणा खाण नहीं, असीं आए खाणा तां खावांगे जे कुछ प्राप्ति सानूं कुछ अपने वल्लों दिओगे। उन्होंने वो 30 रुपए फिर 10-10 दीआं किश्तां करन दा ऐलान करता, पर 10 रुपए दे के दुबारा बाकी तो मुकर गए सी। उदू बाद फिर दुबारा शुरू होया इन्हां दी सरकार जदों दुबारा बणी आ, 2-5, 5-9 हाँ, जदों इन्होंने फिर दोबारा बिजली के बिल लाते, साडे मोटर के बिल पहले माफ सके, दोबारा इन्होंने बिल लगाने शुरू करते, बिल लाते। बादल साहब ने भी जदों उन्हां दी सरकार 9 च बनी आ, 10 महीने उन्होंने भी बिल लगाए, फिर असी उहदे खिलाफ 11 दिसंबर च मोर्चा लाया सी, असी किसान जथेबंदियां सारियां पंजाब दियां 13-14 जथेबंदियां इकट्ठियां कीतियां सी जी, ते साडी जथेबंदी ने 1-2 जथेबंदी नाल होर रल के ब्यास दा पुल रुकिया सी। अच्छा जी, उस वेले कहिंदे सी वी माझा ते मालवा जिहड़े आ उह इक दूजे नूं वक्खरे कर दित्ते, कि जदों ब्यास ते पुल ते बहिंदे आ फिर नांगा कोई रहिंदा नहीं सी जी। जदों सरकार ने देखिया भी गल वधदी जा रही आ, लोकां दी शमूलियत वध रही आ, भी पिछे हटण वाले नहीं, ते 10 दिसंबर नूं शाम नूं 7:30 बजे
सरकार ने ऐलान किया कि असीं बिजली दे बिल वापस लैने जी। सर ये तो तुसी इतिहासिक तौर पर सानू दसदा पर अगर जिदा तुसी कहा हुण 2020 दी गल आंदी है एक हिस्टोरिक तौर पर यह हूँ एक प्रोटेस्ट नहीं रहेगी एक मूवमेंट एक रेवोल्यूशन इनू कहा जा रहा है जो इस वेले किसान ते जो सारे ही इत्थे पहुंचे है प्रोटेस्ट के तौर पर बैठे हुए उन्होंने वालों बट सर सरकार वालों सानू कुछ चीज़ा सुनने मिल रही कि देखो जी ये एक किसान मूवमेंट नहीं हैगी ये तो लैफ्टिस्ट पार्टीज कंट्रोल्ड मूवमेंट हैगी इस चीज़ से तुहाडा की बयान है अमृता जी सरकार ने किन्ने प्रचार किए है ये तो तुम लेट जरा सब तो अखीर लाए वह कह रहे हैं पहला इन्होंने कहा भी ये किसान है ही नहीं ये बचोली है कैप्टन अमरिंदर सिंह ने शह दे के छे हुए साढ़े कानून बिल्कुल ठीक है ये कोई गलत बिल्कुल नहीं गा पहला प्रचार ये शुरू किया जे किसान आन तो असं उन्होंने समझा देंगे साढ़े ना मिल के गल कर असी उन्होंने भुलेखा दूर करा जी साड़ी बैकग्राउंड ये है कि 2018 मध्य प्रदेश बीजेपी की सरकार ने हर हर के खिलाफ एक एजिटेशन चली थी छोटे लैवल की वड्डी नहीं सी बहुती इन्होंने अपने बंदे वो मिक्स करते जी अपने बंदे मिक्स करके उन्हें थोड़ा वायलेंट करता किसानों आपस में लड़ाता जी अपने बंदे पिछे कढ़ के उत्थे गोली चलाती 6 किसान शहीद करते 6 जून 2018 उदों फिर यह होया किसानों के भी बहुत माड़ी गल है जी ये तो एक लोगों ना साडे किसान खुदकशियां कर रहे दूजा गोलियां ना मारे जा रहे हैं उदों हिंदुस्तान के किसान लीडर ने फैसला किया कि हिंदुस्तान दियां जिन्ने जथेबंदियां हैगियां उन्हों को प्लेटफार्म इकट्ठा किया जाए उहदा नाम रखा AIKSCC ऑल इंडिया किसान संघर्ष तालमेल कमेटी उस गा भी जिहड़ा भी उहदा मैंबर बनना चाहुंदा वो साडे कोल आके एनरोलमेंट करावे BM सिंह उहदा कन्वीनर बनाते जी है तो अमीर किसान है पर चलो किसानों कट्ठे करने का एक मैथड सेगा वो लैफ्ट वाले भी काफ़ी चल गए पंजाब चो असी 10 जथेबंदियों शामिल हुई जी वो 250 जथेबंदियां मैंबर बन गए जी वो वालों दिल्ली 2-3 मुजाहरे हुए जी 2019 एक 2 प्राइवेट बिल पेश किए जी एक किया भी C2+50% प्रॉफिट के हिसाब के नाल स्वामीनाथन रिपोर्ट मुताबिक जेंट्सा के भाव होने चाहिए है एक किसानों मजदूरों का सारा कर्जा माफ होना चाहिए वो प्राइवेट बिल हाले पे ही है किसी ने डिस्कशन ही नहीं उत्ते की 19 का पे जी उ पर 250 जथेबंदियों का कट्ठे होने का बेनीफिट ही निकलिया जी भी 2-3 दिल्ली में प्रोटेस्ट हो गए प्राइवेट बिल आ गया लोगों के यूनिटी पैदा हो गई वो यूनिटी का असर पाया भी वक्ो बखरे स्टेटों के एक्टिविटी शुरू हो गई जी 20 दे विच आ के जी इन्होंने 19 दे विच एक लिया बिजली बिल 2020 शुरू 19 करता सी 20 दे विच होर लिया पास करवाना चाहते थे जी उदे खिलाफ असी जी 20 मई में पहला प्रोटेस्ट किया जी उन्हों 10 जथेबंदियों वालों जिहड़ियां ऑल इंडिया के पार्ट सी जी हौली हौली लोगों को कढ़ने करोना का रौला बहुत पाया सी जी बाहर निकलोंगे मर जाओगे जी जे छूत की बीमारी है जी दूजे लोग मरन गए तुसीं मरोंगे एक दहशत का माहौल पाता हिंदुस्तान भी लोग अंदर बढ़ जाण ये पहला मजदूरों का नुकसान बहुत होया इंडस्ट्री बंद हुई किदां तुर के गए तुसीं सारी कहानी जानते हो इन्हां सोचिया भी कोई नहीं बोल रहा असी GST की कुछ नहीं बोलिया 370 धारा तोड़ी कोई नहीं बोलिया CA ते विरोध होया असी धक्के ना दबाता फिर किने बोलना इत्थे जी उन्होंने इस आड़ थले बिजली बिल के खिलाफ जो असी मुजाहरे किए वो रोक लिया भी एक प्रोटेस्ट होने लगा जी इन्होंने वो फिर बिल लिया तो पहला ही इन्होंने की किया थ्रू ऑर्डीनेंस आ 3 जिहड़े आ कानून पास करते बिल नहीं लिया पार्लीमेंट च नहीं लगाए एक्ट नहीं बनाया सीधा ही मतलब एक डेमोक्रेटिक प्रोसेस तोड़ता जी डेमोक्रेटिक प्रोसेस तोड़ के जो लियाए ये 6 जून लियाए जी असी पहले ही मैदान में असी असी 20 मई तो शुरू करता सीगा काम 20 मई नूं कीता 27 मई नूं कीता अगस्त दे विच 9 अगस्त नूं असी सारे हिंदुस्तान च भारत छड्डो अंदोलन का दिन सीगा जी उस दिन ते सारे हिंदुस्तान च एक्शन किया जी जदों इन्हें 6 जून किया जी वो चलता वो मंगा शामिल अं कर लिया 8 मंगा शामिल कीतिया जी असी भी जोड़ा थोड़ा 3 कानून है ये वापस लै जाए जोड़ा मंडी तुम प्राइवेट प्लेयर देना चाहते हो बंद किए जा MSP C2+50% दी जाए जेडे अनसैसरली लैफ्ट एंगल के लोग जोड़े लिखते हैं बुद्धिजीवी लैफ्ट भी नहीं कह जो बुद्धिजीवी है हर बंद अपना राइट विचार पेश करता है तुम बिना कानून तो फट के अंदर दे जाने जमानत भी नहीं उन्होंने होंगी ये किया जी नाल किसानों अद्धे रेट से डीजल दौ तुम डीजल बहुत महंगा कर रहे हो
ये असी 8 मंगा का डिमांड चार्टर इन्हों प्रोड्यूस करता जी। इन्होंने सानू ये दरम्यान असी किया जी भी यूथ में ये किमें इनवॉल्व किया जाए यूथ में। हाँ जी ओले असी ढंग टोलिया जी भी करोना वो कहते करोना तुम्हें कट्ठे नहीं होने देना जी तो 6 फुट का गैप चाहिए जी। असी वो मैथड टोलिया भी सब तो बेस्ट मैथड है भी सा अपना हथियार साढ़े को ट्रैक्टर कडो बार ट्रैक्टर 6-6 फुट का गैप ही होगा तीन मुर्गे तो बैठन गए तो गैप भी साडा दूर हो जाऊगा तो उधरों भी 6 फुट हो जाओ उधरों 20 फुट हो जाऊगा जी 50 फुट हो जाता वो सानू कोई कानूनी तौर पर केस नहीं बनता साढ़े। असी जो स्लोगन था जी उस यूथ नूं इन्ना अनकरेज किया उन्होंने जी 15,000 ट्रैक्टर पंजाब बाहर आए जी तो 15,000 से 45,000 नौजवान आ गए नौजवान 45 40,000 नौजवान से 5,000 थोड़ा जिहा सियाने हो गए वह बहुत सानू हौसला होया जी बड़ी बड़ी गल हो गई है जी। नाल ही असी 9 अगस्त नूं भारत छड़ो अंदोलन सीगा जी वो सारे हिंदुस्तान च 9 अगस्त के खिलाफ प्रोटेस्ट होए जी कि तुसीं इह मतलब हिंदुस्तान नूं आजाद करके भी सानू तुसीं गुलामां वर्गे बनाया असी पंजाब 10 तरीक रखी जी। असी 10 तरीक नूं स्लोगन देता मोटरसाइकिल ते स्कूटर मार्च ते नाल चेतावनी पत्र दिओ सारे ML नूं चाहे वह रूलिंग है चाहे ओपोजिशन वाले आ उहदे विच 60,000 स्कूटर मोटरसाइकिल निकले 60,000 दे नाल तुसीं गिण लओ 2-2 तो घट घट सीगे जी मुंडे ने जिदा ललकारे मारते निकले जी सानू उन्हें होर हौसला देता जी। फिर असी 5 सितंबर 2 घंटे चक्का जाम का सद दिता जी वो बहुत कामयाब हो गया जी। फिर असी 25 सितंबर पंजाब बंद का सदे का फैसला कर लिया जी जी वो भी साड़ी एक समझ ही बनी कि जो लोगों की शमूलीयत करनी है लोगों थोड़ा जहा इतराज है भी आ खब्बे पक्षी आ जी आ सज्जे पक्षी आ जी जथेबंदियां बहुत है जी 22 मंजियां डाहियां हैं जिदा नौवें पातशाह वेले सीगियां जी लोग गुरु अक टोलना चाहते हैं। असी सदा दे के 19 सितंबर 13 असी फैसला किया 25 का 13 सितंबर 19 सितंबर एक खुली मीटिंग सद ली जी मोगे वो पंजाब दियां जिन्नियां भी जथेबंदियां शामिल हो गई। अच्छा जी वह सदा ही 25 का पंजाब बंद का सदा दिता उन्होंने हिंदुस्तान दियां सारियां जथेबंदियां अडोप्ट कर लिया जी जी। इन दी मीन टाइम उत्थे एक संयुक्त मोर्चा बन चुका सी 3 ग्रुप सीगे 3 इकट्ठे हो चुके उहदा इन्ना रिस्पोंस मिलिया जी भैन जी भई दुकानदार वकील ट्रकां वाले टैक्सियां वाले मतलब कोर्टां वाले कोई एक भी दुकान नहीं खुली ते एक भी वहीकल सड़क ते नहीं आया सदा साडा सीगा 10 to 4 बजे दा कि दुकान दा नुकसान भी ना होवे एक प्रोटेस्ट करना। अजीब गल हुई भी लोगों ने चाबियां एक बंदे को फड़ातियां जी भी कोई नहीं खोलूगा शटर थोड़ा भी नहीं चकूगा वो कारण ही सगा भी जो खेतीबाड़ी तबाह हो गई लोग समझते साडा कारोबार भी नाल ही जाना जी। बिल्कुल संधु जी तुसी एकता की गल कर रहे हो बट एकता भावे सानू इत्थे वेखन नू मिल रही है जो इस मोर्चे नू ऑन द ग्राउंड कवर कर रहे हैं भावे वो प्रेस वालों या पार्टिसिपेंट वालों जो सच्चाई उन्होंने वेखन नू मिल रही है वो एकता बिल्कुल है बट सरकार वालों हले भी यह प्रचार हो रहा है दैट ए कुछ तुसी कह लो डिविजनज हैं या डिविजनज नू क्रिएट करने की कोशिश हो रही है वो बारे मैं तुहाडे नाल गल करना चाहती थी। एक छोटी जी ब्रेक ले रुकते हैं तुसी किथे ना जाओ मिलते हैं ब्रेक तो उस पार ब्रेक तो बाद सारे का स्वागत है तुसी वेख रहे हो प्रोग्राम अज का मुद्दा पहुंचे सिंगू बॉर्डर ते गल हो रही है कुलवंत सिंह संधु जी नाल जमहूरी किसान यूनियन वालों तुसी सानू इतिहासिक तौर पर दस रहे हो कि किस तरह इस जथेबंदी का की रोल रहा है जदों एक तुसी कह लो प्रोटेस्ट की गल आती है या अपने हकों की लड़ाई की गल आती है तो अज अगर आप 2020 इस अंदोलन के गल कर रहे हैं कि इतने माहौल किस तरह डिवेलप होया अज तो पूरी दुनिया की नज़र दिल्ली बट ये चीज किन्ने समय लंबे समय तो चलती आ रही है तो इस जथेबंदी की की ओ दे विच देन रही है ओदी तुसी गल साडे नाल सांझी कीती बट सर मैं तुहाडे तों इत्थे पुछना चाहुंदी हां कि जिथे आपां डिविजन की गल करदे हां भावें जो इत्थे ऑन द ग्राउंड मौजूद हैं इस चीज़ नूं वेख रहे हैं समझ रहे हैं उन्हां नूं दिख रहा है कि किस तरह की एकता भावें वह बजुर्ग ते यूथ दे विच होए वख वख जथेबंदियां दे विच होए सिख हिंदू किसान मजदूर दे विच होए सरकार वालों सानूं यह भी सुनन नूं मिल रहा है कि देखो जी एक पासे ता लेफ्टिस्ट पार्टीज ते उना दे जथेबंदियां हन ते दूजे पासे जो सिख पार्टीज हन ओ हन ते गवर्नमेंट ये कह रही है कि देखो जी ये जो मूवमेंट हैगी ए ना तो किसानां दी ना सिखां दी हैगी ए ता लेफ्ट पार्टी सीगी तुहानू क्यों लगता है कि सरकार वालों एदा सारा ब्लेम लेफ्ट वाली पार्टीज ते दिता जा रहा है। अमिता जी जिवें तुहानू पहलां कहा पहलां ये कहंदे सी कांग्रेस दे विचोले आ ये किसान नहीं है उतों वादे वादे हौली हौली पहुँच गया जी ओपोजिशन के चक्के है जी उदू बाद हो गया पोलीटिकली मोटीवेटड आ हम
ਹੁਣ ਜਦੋਂ ਲੰਬੀ ਲੜਾਈ ਦੇ ਵਿੱਚੋਂ ਆਮ ਤੌਰ 'ਤੇ ਹੁੰਦਾ ਵੀ ਕਈ ਵਾਰੀ ਪ੍ਰੋਵੋਕੇਸ਼ਨ ਨਿਕਲਦੀ ਹੁੰਦੀ ਹੈ ਜਾਂ ਪੈਸੀਮਿਜ਼ਮ ਨਿਕਲਦਾ ਹੁੰਦਾ ਜੀ, ਇਹ ਕਿਸੇ ਤਰ੍ਹਾਂ ਦਾ ਵੀ ਇਸ ਏਕਤਾ ਦੇ ਵਿੱਚ ਕੋਈ ਡਿਸਿਪਲਿਨ ਭੰਗ ਨਹੀਂ ਹੋਇਆ ਜੀ। ਐਡੀ ਲੰਬੀ, ਐਡੀ ਵਿਸ਼ਾਲ ਅਤੇ ਐਡੀ ਡਿਸਿਪਲਿਨ ਲੜਾਈ ਤੁਸੀਂ ਦੁਨੀਆਂ 'ਚ ਕਦੇ ਨਹੀਂ ਦੇਖੀ ਹੋਊਗੀ। ਅਮਰੀਕਾ ਵਰਗੇ ਮੁਲਕ ਦੇ ਵਿੱਚ ਡਿਸਿਪਲਿਨ ਟੁੱਟ ਜਾਂਦਾ। ਇਸ ਲੜਾਈ, ਪੀਸਫੁੱਲ ਲੜਾਈ ਨੇ ਸਾਨੂੰ ਬੈਨੀਫਿਟ ਹੀ ਦਿੱਤਾ ਵੀ ਹਰ ਤਬਕਾ ਜਿਹੜਾ ਆ ਇਹਦੇ ਵਿੱਚ ਸ਼ਮੂਲੀਅਤ ਕਰ ਰਿਹਾ। ਜਿੱਥੋਂ ਤੱਕ ਇਹਦੇ ਵਿੱਚ ਇਕੱਲੇ ਖੱਬੇ ਪੱਖੀ ਨਹੀਂ ਕਹਿੰਦੇ, ਉਹਦੇ ਵਿੱਚ ਕਈ ਵਾਰੀ ਕਹਿੰਦੇ ਖਾਲਿਸਤਾਨੀ ਤੱਤ ਆ ਗਿਆ ਜੀ, ਕਈ ਵਾਰੀ ਕਹਿੰਦੇ ਅਲਟਰਾ ਲੈਫਟ ਆ ਗਿਆ ਜੀ, ਕਈ ਵਾਰੀ ਕਹਿੰਦੇ ਨਕਸਲਾਈਟ ਆ ਗਿਆ ਜੀ। ਹੁਣ ਉੱਥੋਂ ਸਾਰਾ ਘੁਮਾ ਕੇ ਜਿਹੜਾ ਆ ਇੱਥੇ ਲੈ ਇਹ ਕਾਮਰੇਡਾਂ ਦੇ ਕਬਜ਼ੇ 'ਚ ਆ ਜੀ। ਅਸੀਂ ਤੁਸੀਂ ਇਸ ਸਟੇਜ ਅੱਜ ਤੋਂ ਨਹੀਂ, ਤੁਸੀਂ ਮਈ ਤੋਂ ਲੈ ਕੇ ਅੱਜ ਤੱਕ ਦੇਖੋ ਕਿ ਕੋਈ ਪੋਲੀਟੀਕਲ ਬੰਦਾ ਅਸੀਂ ਬੋਲਣ ਤੋਂ ਬੰਦ ਕੀਤਾ ਹੈ। ਪੋਲੀਟੀਕਲ ਆਦਮੀ ਆ ਕੇ ਥੱਲੇ ਬਹਿ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂ। ਕੇਜਰੀਵਾਲ ਨੂੰ ਥੱਲੇ ਆਇਆ ਨੂੰ ਮੋੜਿਆ ਜੀ, ਅਕਾਲੀ ਦਲ ਦਾ ਗੁਰਪ੍ਰਤਾਪ ਇੱਥੇ ਆਇਆ ਅਤੇ ਗੁਰਜੀਤ ਔਜਲਾ ਆਇਆ ਅੰਮ੍ਰਿਤਸਰ ਦਾ MP, ਲੋਕਾਂ ਨੇ ਭਜਾ 2 ਕਿਲੋਮੀਟਰ ਭਜਾਇਆ ਜੀ, ਉਹਨਾਂ ਨੂੰ ਵੰਡ ਵੀ ਦਿੱਤਾ। ਜਗੀਰ ਕੌਰ ਨੇ ਵਿੱਚ ਬਿਆਨ ਦੇ ਦਿੱਤਾ, ਇਹਦੇ ਵਿੱਚ ਤਾਂ ਬੰਦੇ ਸਾਡੇ ਆ ਜੀ, ਝੰਡੇ ਜਥੇਬੰਦੀਆਂ ਦੇ ਆ, ਉਹਨੂੰ ਅਸੀਂ ਉਸ ਵੇਲੇ ਚੈਲੇਂਜ ਕੀਤਾ ਵੀ ਤੂੰ ਆ ਕੇ ਸਟੇਜ 'ਤੇ ਚੜ੍ਹ ਕੇ ਦਿਖਾ ਦੇ। ਹੁਣ ਸੁਖਬੀਰ ਨੇ ਬਿਆਨ ਦੇ ਦਿੱਤਾ ਜੀ, ਕ੍ਰੈਡਿਟ ਲੈਣ ਦੀਆਂ ਹੁੰਦੀਆਂ ਨਾ ਗੱਲਾਂ, ਸੁਖਬੀਰ ਤਾਂ ਕਹਿੰਦਾ 60 ਚੋਂ 40 ਸਾਡੇ ਸ਼ਹੀਦ ਹੋਏ ਆ ਜੀ, ਹੁਣ ਤਾਂ 75 ਹੋ ਗਿਆ, ਉਦੋਂ 60 ਹੋਏ ਸੀਗੇ ਜੀ, ਹੁਣ ਤਾਂ 75, 2 ਲਾਸ਼ਾਂ ਰੋਜ਼ ਆਉਂਦੀਆਂ ਜੀ। ਸੁਖਬੀਰ ਨੇ ਕ੍ਰੈਡਿਟ ਲੈਣ ਲਈ ਕਹਿਤਾ ਸਾਡੇ ਬੰਦੇ ਆ ਜੀ, ਅਸੀਂ ਉਹਨੂੰ ਕਹਿੰਦੇ ਤੇਰੇ ਬੰਦੇ ਤੂੰ ਸਟੇਜ 'ਤੇ ਚੜ੍ਹ ਕੇ ਦਿਖਾ ਦੇ, ਪਤਾ ਲੱਗ ਜੂਗਾ ਤੇਰੇ ਕਿਹਦੇ ਆ। ਉਹਨੂੰ ਤਾਂ ਫਤਿਹਗੜ੍ਹ ਨੇ ਕਿਸੇ ਨੇ ਬਣ ਦਿੱਤਾ ਜੀ। ਅਸੀਂ ਕੋਈ ਵੀ ਸਿਆਸੀ ਬੰਦਾ ਸਟੇਜ ਤੋਂ ਨਹੀਂ ਬੋਲਣ ਦਿੰਦੇ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਉਹ ਕਮਿਊਨਿਸਟਾਂ ਦਾ ਹੋਵੇ, ਚਾਹੇ ਉਹ ਅਕਾਲੀਆਂ ਦਾ ਹੋਵੇ। ਅਸੀਂ ਇਹਨੂੰ ਪਿਓਰਲੀ ਕਿਸਾਨਾਂ ਦਾ ਘੋਲ ਰੱਖਿਆ ਜੀ, ਪਿਓਰਲੀ ਕਿਸਾਨ ਫੈਸਲਾ ਲੈਂਦੇ ਆ ਜੀ, ਪਿਓਰਲੀ ਕਿਸਾਨਾਂ ਦੇ ਆਧਾਰ 'ਤੇ ਆ ਜੀ। ਤੁਹਾਨੂੰ ਜਿਵੇਂ ਦੱਸਿਆ ਇਹ ਗੱਲ ਠੀਕ ਆ ਵੀ ਜਿਹੜੀਆਂ 10 ਜਥੇਬੰਦੀਆਂ ਆ ਉਹ ਲੈਫਟ ਐਂਗਲ ਦੀਆਂ, ਜਿਹੜੇ ਛੋਟੀ ਕਿਸਾਨੀ ਨੂੰ ਫਾਇਦਾ ਦੇਣ ਵਾਲੀਆਂ, ਸ਼ੁਰੂ ਉਹਨਾਂ ਨੇ ਘੋਲ ਕੀਤਾ। ਉਹ ਮਈ ਤੋਂ ਲੈ ਕੇ ਸਤੰਬਰ ਤੱਕ ਉਹਨਾਂ ਦੇ ਘੋਲ ਸੀਗਾ, ਉਦੋਂ ਬਾਅਦ ਇਹਨੂੰ ਵੱਡਾ ਘੋਲ ਕਰਨ ਦੇ ਵਾਸਤੇ ਉਹ ਜਥੇਬੰਦੀਆਂ ਜਿਹੜੀਆਂ ਸਟੇਟਸ ਕੋ 'ਤੇ ਖੜੀਆਂ ਵੀ ਇਹਦੇ ਵਿੱਚ ਛੋਟੇ ਬੜੇ ਦੀ ਗੱਲ ਛੱਡੋ ਜੀ, ਇਹਨੂੰ ਪੂਰੀ ਕਿਸਾਨੀ ਦਾ ਘੋਲ ਬਣਾਓ। ਉਹ 25 ਸਤੰਬਰ ਨੂੰ ਸ਼ਾਮਿਲ ਹੋਇਆ ਜੀ। 25 ਸਤੰਬਰ ਤੋਂ ਲੈ ਕੇ ਤੁਸੀਂ ਦੇਖਦੇ ਹੋ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਹੌਸਲਾ ਹੋਇਆ। ਲੋਕ ਅਮਿਤਾ ਜੀ ਇਕੱਲੇ ਖੇਤੀ ਕਾਨੂੰਨਾਂ ਤੋਂ, ਇਹ ਤਾਂ ਇੱਕ ਕਹਿੰਦੇ ਹੁੰਦੇ ਬਹਾਨਾ ਬਣ ਗਿਆ, ਲੋਕਾਂ ਦੇ ਕਿੰਨੇ ਸ਼ਿਕਵੇ ਆ ਦਿੱਲੀ ਨਾਲ, ਪੰਜਾਬੀ ਲੋਕਾਂ ਦਾ ਖਾਸ ਤੌਰ 'ਤੇ ਦਿੱਲੀ ਦੇ ਨਾਲ ਦੁਸ਼ਮਣ ਵਾਲਾ ਵਤੀਰਾ ਆ, ਦਿੱਲੀ ਦਾ ਉਹਨਾਂ ਨਾਲ ਰਿਹਾ, ਉਹਨਾਂ ਨਾਲ ਧੱਕੇਸ਼ਾਹੀਆਂ ਇੰਨੀਆਂ ਹੋਈਆਂ ਆ, ਉਹਨਾਂ ਦੇ ਦਿਲ ਦੇ ਜਿਹੜੇ ਆ ਜ਼ਖਮ ਸੁੱਕੇ ਨਹੀਂ ਹਾਲੇ ਤੱਕ। ਫਾਰ ਇਗਜ਼ਾਮਪਲ 36 ਸਾਲ ਦਾ ਦਿੱਲੀ ਜਿਹੜਾ ਨਸਲ ਕੁਸ਼ੀ ਹੋਈ ਆ ਕਿਸਾਨਾਂ ਦੀ, ਸਿੱਖਾਂ ਦੀ, ਉਹਦਾ ਕੋਈ ਫੈਸਲਾ ਨਹੀਂ ਹੋਇਆ ਜੀ ਹਾਲੇ ਤੱਕ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ। ਪੰਜਾਬੀ ਬੋਲੀ ਨਾਲ ਧੱਕਾ ਹੋ ਰਿਹਾ ਜੀ, ਚੰਡੀਗੜ੍ਹ ਰਾਜਧਾਨੀ ਨਹੀਂ ਮਿਲੀ ਹੁਣ ਤੱਕ, ਪਾਣੀਆਂ ਦੇ ਸਵਾਲ 'ਤੇ ਧੱਕੇ ਹੋ ਰਹੇ ਆ। ਉਹਨਾਂ ਲੋਕਾਂ ਦੇ ਵਿੱਚ ਜਿਹੜੇ ਧੱਕੇ ਸਾਰੇ ਹੀ ਸੀਗੇ ਹਰ ਤਰ੍ਹਾਂ ਦੇ, ਉਹਨਾਂ ਲੋਕਾਂ ਨੂੰ ਕੱਢਣ ਦਾ ਮੌਕਾ ਮਿਲਿਆ ਜੀ। ਸਰ ਸੰਧੂ ਜੀ, ਬਟ ਇਹ ਗੱਲ ਤਾਂ ਫਿਰ ਵੀ ਸੱਚਾਈ ਹੈ ਕਿ ਕਿਸ ਤਰ੍ਹਾਂ ਦੇ ਵੱਖਰੇ ਵੱਖਰੇ ਜਥੇਬੰਦੀਆਂ ਇਕੱਠੇ ਹੋ ਕੇ ਸਰਕਾਰ ਨਾਲ ਬਹਿ ਕੇ ਗੱਲ ਕਰ ਰਹੇ ਹਾਂ, ਤੇ ਤੁਹਾਨੂੰ ਤੁਸੀਂ ਇਸ ਗੱਲ 'ਤੇ ਕਮੈਂਟ ਕਰ ਸਕਦੇ ਹੋ ਕਿ ਕੋਈ ਇਹੋ ਜਿਹੇ ਡਿਫਰੈਂਸਿਸ ਜਥੇਬੰਦੀਆਂ ਦੇ ਵਿੱਚ ਹਨ ਜੋ ਤੁਹਾਡੀ ਜਾਣਕਾਰੀ ਵਿੱਚ ਹੈ, ਜੋ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਸ਼ਾਇਦ, ਕਿ ਕੋਈ ਇੱਦਾਂ ਦੇ ਡਿਫਰੈਂਸਿਸ ਜਿਨ੍ਹਾਂ ਦੇ ਕਰਕੇ ਹਾਲੇ ਤੱਕ ਇਸ ਚੀਜ਼ ਦਾ ਕੋਈ ਹੱਲ ਨਹੀਂ ਹੋਇਆ? ਨਹੀਂ, ਉਹ ਜਥੇਬੰਦੀਆਂ ਦਾ ਡਿਫਰੈਂਸ ਕੋਈ ਨਹੀਂ। ਸਰਕਾਰ ਇਹਨੂੰ ਪ੍ਰਲੋਂਗ ਕਰਨਾ ਚਾਹੁੰਦੀ ਸੀਗੀ ਜੀ, ਉਹ ਪਹਿਲਾਂ ਤਾਂ ਇਹ ਸਮਝ ਰਿਹਾ ਵੀ ਇਹ ਐਜੀਟੇਸ਼ਨ ਹੋਣੀ ਹੀ ਨਹੀਂ, ਅਸੈਸਮੈਂਟ ਨਹੀਂ ਸੀ ਉਹਨਾਂ ਦੀ। ਜੇ ਅਸੀਂ ਆਏ ਹਾਂ ਤਾਂ ਉਹਨਾਂ ਰਾਹ ਦੇ ਵਿੱਚ ਨਾਕੇ ਲਾਏ ਆ, ਬਾਰਡਰ ਕੈਨਾ ਯੂਜ਼ ਕੀਤਾ, ਲਾਠੀਚਾਰਜ ਕੀਤਾ, ਟੀਅਰ ਗੈਸ ਯੂਜ਼ ਕੀਤਾ, ਸਾਨੂੰ ਉਹਨੀ ਬਗਾਨਿਆਂ ਵਾਂਗ ਡੀਲ ਕੀਤਾ ਜੀ। ਅਸੀਂ ਰਾਮਲੀਲਾ ਗਰਾਊਂਡ ਲਈ ਅਪਲਾਈ ਕੀਤਾ ਜੀ, ਉਹਨਾਂ ਨੇ ਸਾਡੀ ਐਪਲੀਕੇਸ਼ਨ ਰੱਦ ਕਰਤੀ, ਰਾਮਲੀਲਾ ਕਮੇਟੀ ਨੇ ਜੈਸ ਕਰਤਾ, ਇੱਥੇ ਦੀ MCD ਨੇ ਜੈਸ ਕਰਤਾ ਜੀ, ਪੁਲਿਸ ਨੇ ਨੋ ਕਹਿਤਾ, ਦੁਬਾਰਾ ਅਪਲਾਈ ਕੀਤਾ ਫਿਰ ਨੋ ਕਹਿਤਾ। ਜੇ ਸਰਕਾਰ ਦੀ ਅਸੈਸਮੈਂਟ ਠੀਕ ਹੁੰਦੀ, ਚੁੱਪ ਕਰਕੇ ਸਾਨੂੰ ਗਰਾਊਂਡ ਜਾਣ ਦੇ, 2 ਦਿਨ ਦੀ ਸਾਡੀ ਰੈਲੀ ਸੀ, ਬਾਅਦ 'ਚ ਛੋਟਾ ਜਿਹਾ ਧਰਨਾ ਸੀ, ਉਹ ਉਹਨਾਂ ਦਾ ਜਾਂ ਉਹਦੇ ਇੰਟੈਲੀਜੈਂਸ ਗਲਤ ਕਹਿ ਲਓ ਜਾਂ ਸਰਕਾਰ ਦੀ ਹੈਂਕੜਬਾਜ਼ੀ ਕਹਿ ਲਓ, ਉਹਨੇ ਸਾਨੂੰ ਥਾਂ ਥਾਂ 'ਤੇ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ। ਇੱਥੇ ਫਿਰ ਨਾਕੇ ਲਾਤੇ ਜਿਹੜੇ ਆ ਕੇ ਹਰਿਆਣਾ ਦੇ ਸਿਰੇ 'ਤੇ, ਪਹਿਲਾਂ ਪਿੱਛੇ ਨਾਕੇ ਤੋੜਦੇ ਆਏ ਲੋਕ, ਤੁਸੀਂ ਇੱਥੇ ਨਾ ਨਾਕਾ ਲਾਓ, ਗਰਾਊਂਡ ਜਾਣਦੇ ਉਹਨਾਂ ਨੂੰ। ਜਦੋਂ ਇੱਥੇ ਨਾਕਾ ਲਾਇਆ ਲੋਕ ਬਹਿ ਗਏ ਜੀ, ਫਿਰ ਜਦੋਂ ਬਹਿ ਗਏ ਉਹਨੇ ਦੇਖਿਆ ਹੱਥਾਂ ਪੈਰਾਂ ਦੀ ਪੈ ਗਏ, ਫਿਰ ਕਹਿੰਦੇ ਬਰਾੜੀ ਗਰਾਊਂਡ ਚੱਲ ਜਾਓ, ਨਿਰੰਕਾਰੀ ਆ, ਨਿਰੰਕਾਰੀਆਂ ਦੇ ਸਿੱਖਾਂ ਦੀ ਨਹੀਂ ਬਣਦੀ ਆਪ ਜੀ। ਉਹ ਉਸ ਐਲੀਮੈਂਟ ਨੇ ਕਿਹਾ ਅਸੀਂ ਬਰਾੜੀ ਕਿਉਂ ਜਾਈਏ, ਉਹ ਨਿਰੰਕਾਰੀ ਨਰਕਧਾਰੀ ਆ, ਜੇ ਉਹ ਜੋ ਵੀ ਬੋਲਦੇ ਆ, ਅਸੀਂ ਨਹੀਂ ਉਹਨੂੰ ਕਹਿੰਦੇ ਇਸ ਗੱਲ ਨੂੰ, ਅਸੀਂ ਜਿਹੜੇ ਆ ਲੈਫਟੈਸਟ ਜਿਹੜੇ ਆ, ਸਾਨੂੰ ਕੋਈ ਫਰਕ ਨਹੀਂ ਨਿਰੰਕਾਰੀ ਆ, ਕੋਈ ਨਾਮਧਾਰੀ ਕੁਛ ਹੋਵੇ, ਉਹ ਉਹਨਾਂ ਦੀ ਆਸਥਾ ਹੈ ਆਪਣੀ। ਪਰ ਲੋਕ ਜਦੋਂ ਬਹਿ ਗਏ ਉਹਨੇ ਕਿਹਾ ਸਾਨੂੰ ਪਿੱਛੋਂ ਰੋਕਦੇ ਆਏ ਹੋ, ਅਸੀਂ ਹੁਣ ਜਾਣਾ ਹੀ ਨਹੀਂ, ਤੁਸੀਂ ਸਾਨੂੰ ਗਰਾਊਂਡ ਨਹੀਂ ਦੇ ਰਹੇ, ਅਸੀਂ ਇੱਥੇ ਬਹਿ ਗਏ ਹਾਂ। ਇਹ ਤਾਂ ਸੁਪਰੀਮ ਕੋਰਟ ਨੇ ਵੀ ਕਹਿਤਾ ਜੀ,
किसान आप नहीं बैठे, सरकार ने मजबूरी बस बिठाए, वो तो कमेंट आ गया थोड़े सामने जी, कल भी जरा बाद चलूंगा सुप्रीम कोर्ट आला जरा कहने डिफरेंस जो डिफरेंस बहुत सारे है असि किमें चला रहे डेमोक्रेटिकली इनू पंचायती सैशन चला रहे हैं। अच्छा जो मीटिंग दे विच जाने असीं वक्खो वक्खरे विचार आउंदे आ, आ नहीं होना चाहिए, आ होना चाहिए, इदां चाहिए, इदां चाहिए, कोई कहिंदा हुणे गांह नूं तुर पाओ, कोई कहिंदा अज नहीं जाना, कोई कहिंदा इत्थे टैके बैठो, इदां ही विचार आउंदे आ। पर अल्टीमेटली जो बहुत शांति नाल पास हो जाता उही लागू हुंदा, इही एकता दा राज आ, इही डेमोक्रेसी आ, इही डेमोक्रेसी। जदों असीं गल करन जाने आ उत्थे 40 दे 40 बंदे जाने आ, 32 पंजाब दे आ, उहदे विच नौ जिहड़े आ ऑल इंडिया दीआं 476 जथेबंदीआं आ, उहदे नॉमिनेट मैं दे आ जी, ये कोई 40 नहीं गए, 476 आ सारे हिंदुस्तान दीआं जिन्नीआं वी जथेबंदीआं हैगीआं, ये च एनरोल्ड आ, उहनां दे नॉमिनेटड आ। उहदे विच जिवें फॉर एग्जाम्पल हरियाणे तों आ, मध्य प्रदेश तों आ, यूपी तों आ, महाराष्ट्र तों आ, बंगाल तों आ, उह नुमाइंदे उह आ, कोई सिंपल नुमाइंदे नहीं गए। उह जदों असीं जाने उत्थे चार पंजाब तो बोलते जी, इनकलूडिंग माई सैल्फ, राजेवाल साहब बोलते हैं जी, डलियाल साहब बोलते हैं, डॉक्टर दर्शनपाल है, मैं कुलवंत सिंह बोलते, असी सिर्फ चार बंदे बोलते हैं 40 बत्तियां चो, पांचवा बंदा कोई नहीं बोलता, सेंटर वाले दसा के पिछों 3 बंदे बोलते हैं, उन्होंने चौथा बंदा कोई नहीं बोलता। उत्थे इन्ना सिस्टम साडा गुड है, जे कोई साथों गल रह जाए वो साडे जां कान च दसणगे जां सानूं पर्ची देणगे। जिहड़ी सरकार कहिंदी है पंजां दी कमेटी बनाओ, गल नहीं हुंदी, ਅਸੀਂ ਉਹਨਾਂ ਕੋਲ ਗੱਲਾਂ ਹੀ ਪੰਜ ਕਰਦੇ ਆ, ਤੁਹਾਨੂੰ ਕੀ ਫਰਕ ਪੈਂਦਾ, ਤੁਹਾਡੀ ਇੰਨੀ ਸੈਕਟਰੀ ਬੈਠੀ ਉਹ ਕਰ ਲਈ ਆਉਂਦੇ ਜੀ। ਸੰਧੂ ਜੀ, ਇੱਥੇ ਇੱਕ ਮੈਂ ਸਿਰਫ ਇੱਕ ਸਾਡੇ ਵਿਊਅਰਸ ਜੋ ਸਰੋਤੇ ਵੇਖ ਰਹੇ ਸਨ ਉਹਨਾਂ ਨੂੰ ਇੱਕ ਮਾਹੌਲ ਦੀ ਝਲਕ ਦੇਣ ਲਈ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹੈ। ਜਦੋਂ ਇੰਨੇ ਤੁਸੀਂ ਕਹਿ ਲਓ ਔਰਗਨਾਈਜ਼ ਜਾਂ ਡਿਸਿਪਲਿਨ ਤਰੀਕੇ ਨਾਲ ਜਾ ਕੇ ਗੱਲ ਹੁੰਦੀ ਹੈ, ਜੋ ਸਰਕਾਰ ਵੱਲੋਂ ਮਿਨਿਸਟਰ ਆਉਂਦੇ ਆ ਉਹਨਾਂ 'ਤੇ ਕੋਈ ਆਪਾਂ ਕਹਿ ਸਕਦੇ ਹਾਂ ਅਸਰ ਨਹੀਂ ਇਸ ਚੀਜ਼ ਦਾ ਪੈਂਦਾ ਕਿ ਆਪਾਂ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹਨਾਂ ਦੇ ਵੱਲੋਂ ਹਲੇ ਵੀ ਇੰਨੀ ਏਕਤਾ ਹੈਗੀ, ਕੋਈ ਅਸਰ ਨਹੀਂ ਪੈ ਰਿਹਾ ਕਿ ਸਾਨੂੰ ਕੋਈ ਹੋਰ ਟੈਕਟਿਕ ਯੂਜ਼ ਕਰਨਾ ਚਾਹੀਦਾ? ਨਹੀਂ, ਉਹਨਾਂ ਨੇ ਟੈਕਸ ਬਹੁਤ ਯੂਜ਼ ਕੀਤੇ ਜੀ ਸਰਕਾਰ ਦਾ। ਪਹਿਲਾਂ ਉਹਨਾਂ ਨੇ GST ਲਾਗੂ ਕੀਤਾ, ਉਹ ਜਿਹੜਾ ਪੈਸੇ ਸੀ ਵਾਈਟ ਮਨੀ ਕਰਨੀ ਆ ਉਹ ਕੀਤਾ, GST ਲਾਇਆ, 370 ਧਾਰਾ ਤੋੜੀ ਆ ਜੀ, CAA ਲਿਆਂਦਾ, ਉੱਥੇ ਉਨਾ ਵਿਰੋਧ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਉਹਨਾਂ ਨੇ ਸਮਝਿਆ ਵੀ ਧੱਕਾ ਜਿੰਨਾ ਮਰਜ਼ੀ ਕਰ ਲਓ, ਸਾਡੀ ਤਾਂ ਚੱਲਦੀ ਬਹੁਤ ਹੈ, ਸਾਡੇ ਮੂਹਰੇ ਚੂੰ ਨਹੀਂ ਕਰਦਾ ਕੋਈ, ਬੋਲਦਾ ਕੋਈ ਨਹੀਂ। ਕਰੋਨਾ ਇੱਕ ਸਟੰਟਬਾਜ਼ੀ ਹੈ ਜੀ, ਬਿਮਾਰੀ ਹੈ, ਮਹਾਂਮਾਰੀ ਨਹੀਂ। ਸਾਡੇ ਆਉਣ ਤੋਂ ਬਾਅਦ ਕਰੋਨਾ ਦਾ ਰੇਟ ਕਿੱਦਾਂ ਘੱਟ ਗਿਆ ਜੀ? ਇਹ ਲੋਕਾਂ ਨੂੰ ਅੰਦਰ ਪਾਉਣ ਲਈ ਅਤੇ ਅਮੀਰਾਂ ਨੂੰ ਸਹੂਲਤਾਂ ਦੇਣ ਦਾ ਇੱਕ ਭਾਜਿਆ ਉਹਨਾਂ ਕੋਲ ਜੀ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹ ਉਹਨਾਂ 'ਤੇ ਅਸਰ ਨਹੀਂ ਹੁੰਦਾ, ਅਸਰ ਕਿਉਂ ਨਹੀਂ ਹੁੰਦਾ ਜੀ? ਜਿਹੜੇ ਸਾਡੇ ਨਾਲ ਗੱਲਬਾਤ ਕਰਦੇ ਉਹ ਔਥੋਰਾਈਜ਼ ਨਹੀਂ ਹੋ ਜੀ। ਇੱਥੇ ਸਿਰਫ ਇੱਕ ਪ੍ਰਧਾਨ ਮੰਤਰੀ ਹੈ, ਇੱਕ ਮੰਤਰੀ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ ਆ, ਮੰਤਰੀ ਅਮਿਤ ਸ਼ਾਹ ਆ, ਤੀਜਾ ਬੰਦਾ ਹੀ ਕੋਈ ਨਹੀਂ ਜੀ। ਸਾਡੇ ਗੱਲ ਕਰਦਿਆਂ ਕਰਦਿਆਂ ਦੇ ਚਾਹ ਦੇ ਭਾਜਣਾ, ਕਦੇ ਖਾਣੇ ਦੇ ਭਾਜਣਾ, ਕਦੇ ਅੰਦਰ ਜਾ ਕੇ ਮੀਟਿੰਗ ਦੇ ਭਾਜਣਾ, ਫਿਰ ਉਹ ਤੋਂ ਹਦਾਇਤਾਂ ਲੈਂਦੇ ਆ। ਡਿਸੀਜਨ ਇਸ ਕਰਕੇ ਨਹੀਂ ਹੋ ਰਿਹਾ, ਉਹ ਜਦੋਂ ਡਿਸੀਜਨ ਤਾਂ ਆਉਣਾ ਜੇ ਮੋਦੀ ਦਾ ਆਪਣਾ ਮਨ ਹੋਵੇ ਜਾਂ ਅਮਿਤ ਸ਼ਾਹ ਦਾ ਮਨ ਬਣੇ। ਉਹ ਲੰਬਾ ਇਹਨੂੰ ਕਿਉਂ ਕਰ ਰਹੇ? ਉਹਨਾਂ ਦਾ ਇੱਕ ਮੈਥਡ ਆ ਵੀ ਲੰਬੀ ਲੜਾਈ ਦੇ ਵਿੱਚ ਜਾਂ ਤਾਂ ਫਿਜ਼ਲ ਆਊਟ ਵੈਸੇ ਹੀ ਹੋ ਜਾਂਦੀ, ਲੋਕ ਥੱਕ ਜਾਂਦੇ ਆ, ਜਾਂ ਇਹਨਾਂ ਦੇ ਵਿੱਚ ਆਪਸੀ ਧੜੇਬੰਦੀ ਉੱਠ ਕੱਢਦੀ ਹੈ, ਜਾਂ ਇਹਦੇ ਵਿੱਚੋਂ ਕੋਈ ਕਮਜ਼ੋਰ ਕੜੀ ਲੱਭ ਪੈਂਦੀ ਹੈ, ਉਹ ਕੋਈ ਵੀ ਨਹੀਂ ਲੱਭੀ। ਉਦੋਂ ਬਾਅਦ ਉਹਨੇ ਇੱਕ ਨਵਾਂ ਢੰਗ ਟੋਲਿਆ ਜੀ, BJP ਦੇ ਟੌਪ ਦੇ ਲੀਡਰਾਂ ਫੈਸਲਾ ਕਰਕੇ ਹਰਿਆਣੇ 'ਚ 12-13 ਦਿਨ ਪਹਿਲਾਂ SYL ਦੇ ਸਵਾਲ 'ਤੇ ਧਰਨੇ ਸ਼ੁਰੂ ਕਰਾਤੇ ਨੇ, ਇਹ ਪਾਣੀ ਦਾ ਸਵਾਲ। ਉੱਥੋਂ ਦੇ ਹਰਿਆਣੇ ਦੇ ਕਿਸਾਨਾਂ ਨੇ ਟੈਂਟ ਪੱਟੇ ਉਹਨਾਂ ਦੇ ਜੀ, ਉਹਨਾਂ ਨੂੰ ਕਿਹਾ ਵੀ ਪਾਣੀ ਜੇ ਸਾਡੀ ਜ਼ਮੀਨ ਬਚੂ ਤਾਂ ਪਾਣੀ ਲਾਵਾਂਗੇ, ਅਸੀਂ ਪਾਣੀ ਦਿੱਤਾ ਪੰਜਾਬ ਨੂੰ ਅਸੀਂ ਲੈਣਾ। ਪੰਜਾਬ ਨੇ ਕਹਿੰਦਾ ਸਾਡੇ ਛੋਟੇ ਭਰਾ ਆ, ਜਿੱਦਣ ਲੋੜ ਪਊਗੀ ਪਾਣੀ ਦੇ ਦੇਵਾਂਗੇ। ਇਹ ਕੋਈ ਮੁੱਦਾ ਨਹੀਂ, ਤੁਸੀਂ ਮੁੱਦਾ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਹ ਹੁਣ ਇੰਨੀ ਤੇਜ਼ੀ ਨਾਲ ਘੋਲ ਵੱਧ ਗਿਆ ਜੀ ਵੀ ਹਰਿਆਣੇ ਦਾ ਮੁੱਖ ਮੰਤਰੀ ਆਪਣੇ ਹਲਕੇ 'ਚ ਹੈਲੀਕਾਪਟਰ ਲੈਂਡ ਨਹੀਂ ਕਰ ਸਕਿਆ, ਤੁਹਾਡੇ ਸਾਹਮਣੇ ਹੋਇਆ ਜੀ। ਸਿੰਪਲ ਕਿਸਾਨਾਂ ਨੇ ਰੋਕਤਾ ਜੀ, ਉਹ ਕੋਈ ਇੱਦਾਂ ਦੇ ਬਹੁਤੇ ਕੋਈ ਉਹਨਾਂ ਕੋਲ ਹਥਿਆਰ ਵੀ ਡੰਡੇ ਹੀ ਆ ਜੀ ਉਹਨਾਂ ਕੋਲ। ਉਦੋਂ ਬਾਅਦ ਇਸ ਘੋਲ ਤੋਂ ਬਾਅਦ ਕਿੰਨੀਆਂ ਤਬਦੀਲੀਆਂ ਆਈਆਂ, 22 ਦੀ ਜਾਰੀ ਅਕਾਲੀਆਂ ਤਾਂ BJP ਟੁੱਟ ਗਏ ਜੀ। ਜੰਮੂ ਕਸ਼ਮੀਰ 370 ਧਾਰਾ ਲਾ ਕੇ ਹਰ 5 ਬੰਦਿਆਂ ਪਿੱਛੇ 2 ਫੌਜੀ ਲਾ ਕੇ ਇਲੈਕਸ਼ਨ ਹੋਈ ਆ, ਹਰ ਗਏ ਜੀ, ਬੁਰੀ ਤਰ੍ਹਾਂ ਹਾਰੇ ਆ। ਬਿਹਾਰ ਚੋਣ ਹੋਈ ਆ, ਬਿਹਾਰ 'ਚ ਨਹੀਂ ਧੱਕੇ ਨਾਲ 18 ਬੰਦੇ ਜਿੱਤੇ ਹਰਾਤੇ ਰੀਕਾਊਂਟਿੰਗ ਕਰਕੇ ਪੋਸਟਲ ਵੋਟਾਂ। ਹੁਣ ਵੀ ਉੱਥੇ ਟੋਟਲ ਮਾਰਜਨ ਇੰਨੀ ਠੱਗੀ ਮਾਰਨ ਤੋਂ ਬਾਅਦ ਹੀ 12,000 ਵੋਟ ਦਾ ਫਰਕ ਹੈ ਸਿਰਫ। ਉਦੋਂ ਬਾਅਦ ਹਰਿਆਣੇ ਦੀ 22 ਇਲੈਕਸ਼ਨ ਹੋਈ, ਉਹ 'ਚ ਹਰੇ ਆ ਜੀ। ਹੁਣ ਰੀਸੈਂਟਲੀ ਕਾਰਪੋਰੇਸ਼ਨਾਂ 3 ਦੀ ਹੋਈ ਇਲੈਕਸ਼ਨ, ਉਹ 'ਚੋਂ 2 ਹਾਰ ਗਏ, 3 ਮਿਊਨਸਪੈਲਿਟੀ ਦੇ ਹੋਈ, ਉਹ 'ਚੋਂ 2 ਹਾਰ ਗਏ ਜੀ। ਹੁਣ ਉੱਥੇ ਕਿਸੇ ਮੰਤਰੀ ਦਾ ਪਿੰਡਾਂ 'ਚ ਜਾਣਾ ਬੰਦ ਹੋ ਗਿਆ। ਪੰਜਾਬ ਅਤੇ ਹਰਿਆਣੇ ਵਿੱਚ ਕੋਈ BJP ਦਾ ਲੀਡਰ
ਵਿਦਆਊਟ ਸਿਕਿਉਰਿਟੀ 10 ਕਿਲੋਮੀਟਰ ਜਾ ਕੇ ਆਪਣੇ ਘਰ ਜਾ ਕੇ ਦਿਖਾ ਦੇ। ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਕਿ ਇੱਕ ਤਰ੍ਹਾਂ ਦੀ ਇਹ ਲੈ ਬਦਲ ਰਹੀ ਹੈ, ਬਦਲਾਵ ਬਿਲਕੁਲ ਆ ਰਿਹਾ ਭਾਵੇਂ ਸਰਕਾਰ ਦੇ ਵਿੱਚ ਜਾਂ ਸਰਕਾਰ ਦੇ ਜੋ ਕੰਸਟੀਚੂਐਂਟਸ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਵਿੱਚ ਬਿਲਕੁਲ ਇਹ ਚੀਜ਼ ਬਦਲ ਰਹੀ ਹੈ। ਮੈਂ ਤੁਹਾਡੇ ਤੋਂ ਹੁਣ ਜੋ ਇਹ ਸੁਪਰੀਮ ਕੋਰਟ ਦੀ ਨਵੀਂ ਅਪਡੇਟ ਆਈ ਉਹਦੇ ਬਾਰੇ ਪੁੱਛਣਾ ਚਾਹੁੰਦੀ, ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ। ਜਨਵਰੀ 12 ਦਾ ਦਿਨ ਹੈਗਾ, ਸਾਡੀ ਟੀਮ ਪਹੁੰਚੀ ਹੈ ਸਿੰਘੂ ਬਾਰਡਰ। ਕੱਲ੍ਹ ਸਾਨੂੰ ਸੁਣਨ ਨੂੰ ਮਿਲਿਆ ਸੁਪਰੀਮ ਕੋਰਟ ਵੱਲੋਂ ਕਿ ਇਹ ਜੋ ਸਰਕਾਰ ਅਤੇ ਕਿਸਾਨ ਆਗੂਆਂ ਦੇ ਵਿੱਚ ਬੈਠਕ ਚੱਲ ਰਹੀ ਹੈ, ਡਿਸਕਸ਼ਨਸ ਚੱਲ ਰਹੀਆਂ, ਇਹਨਾਂ ਦਾ ਕੋਈ ਹੱਲ ਨਹੀਂ ਆ ਰਿਹਾ ਇਸ ਅੰਦੋਲਨ ਨੂੰ ਲੈ ਕੇ, ਅਤੇ ਸੁਪਰੀਮ ਕੋਰਟ ਵੱਲੋਂ ਇਸ ਚੀਜ਼ ਦੇ ਵਿੱਚ ਅਗਰ ਕੋਈ ਡਿਸੀਜਨ ਲੈਣ ਦੀ ਲੋੜ ਹੋਏਗੀ ਤਾਂ ਉਹ ਲਿੱਤਾ ਜਾਏਗਾ। ਅਤੇ ਅੱਜ ਆਪਾਂ ਕਹਿ ਸਕਦੇ ਹਾਂ ਵੇਟ ਕਰ ਰਹੇ ਹਾਂ ਕਿ ਸੁਪਰੀਮ ਕੋਰਟ ਵੱਲੋਂ ਕੀ ਇਸ ਚੀਜ਼ 'ਤੇ ਫੈਸਲਾ ਸੁਣਨ ਨੂੰ ਮਿਲੇਗਾ। ਬਟ ਉਸ ਤੋਂ ਪਹਿਲੇ ਪਹੁੰਚਿਆ ਸਿੰਘੂ ਬਾਰਡਰ, ਗੱਲ ਹੋ ਰਹੀ ਹੈ ਕੁਲਵੰਤ ਸਿੰਘ ਸੰਧੂ ਜੀ ਨਾਲ। ਸੰਧੂ ਜੀ, ਤੁਸੀਂ ਸਾਨੂੰ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਜੋ ਮਾਹੌਲ ਬਣਿਆ ਕਿਸਾਨ ਆਗੂਆਂ ਦੇ ਵਿੱਚ, ਕਿਸ ਤਰ੍ਹਾਂ ਦੀ ਏਕਤਾ, ਕਿਸ ਤਰ੍ਹਾਂ ਦੀ ਡੈਮੋਕਰੈਟਿਕ ਪ੍ਰੋਸੈਸ ਨੂੰ ਫੋਲੋ ਕੀਤਾ ਜਾ ਰਿਹਾ ਜਿੱਥੇ ਇਹ ਡਿਸਕਸ਼ਨਸ ਦੀ ਗੱਲ ਆਉਂਦੀ ਹੈ, ਅਤੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਟੈਕਟਿਕਸ ਇਸਤੇਮਾਲ ਹੋ ਰਹੇ ਹਨ, ਪਹਿਲੇ ਅਗਰ ਲੰਬੇ ਸਮੇਂ ਤੋਂ ਆਪਾਂ ਗੱਲ ਕਰੀਏ ਜਾਂ ਰੀਸੈਂਟਲੀ ਗੱਲ ਕਰੀਏ। ਸੰਧੂ ਜੀ, ਆਲਮੋਸਟ 50 ਡੇਜ਼ ਹੋ ਗਏ ਹੈ ਇਸ ਅੰਦੋਲਨ ਨੂੰ ਲੈ ਕੇ ਕਿ ਪ੍ਰੋਟੈਸਟਰਸ ਜਥੇਬੰਦੀਆਂ ਗਰਾਊਂਡ 'ਤੇ ਸਰਦੀਆਂ ਦੇ ਦਿਨ ਵਿੱਚ ਇੱਥੇ ਬੈਠੀਆਂ ਹਨ, ਲਗਭਗ 70 ਸ਼ਹੀਦ, ਅਤੇ ਜਿਸ ਤਰ੍ਹਾਂ ਤੁਸੀਂ ਕਿਹਾ ਔਨ ਐਵਰੇਜ 2 ਸ਼ਹੀਦ ਹਰ ਰੋਜ਼ ਸਾਨੂੰ ਖਬਰ ਮਿਲ ਰਹੀ ਹੈ ਕਿ ਹੋ ਰਹੇ ਹਨ। ਸਰ, ਇਨ ਸ਼ਹੀਦਾਂ ਦਾ, ਇਨ ਹਾਲਾਤਾਂ ਦਾ, ਸਾਡੇ ਬਜ਼ੁਰਗ, ਸਾਡੇ ਬੱਚੇ ਸੜਕਾਂ 'ਤੇ ਸੋ ਰਹੇ ਹਨ, ਆਪਾਂ ਖੁਦ ਦੇਖਿਆ, ਵਿਊਅਰਸ ਨਾਲ ਸਾਂਝੀ ਕੀਤੀ ਹੈ ਕਿਸ ਤਰ੍ਹਾਂ ਦੀ ਔਖੇ ਤੁਸੀਂ ਕਹਿ ਲਓ ਕੰਡੀਸ਼ਨਸ ਦੇ ਵਿੱਚ ਉਹ ਰਹਿ ਰਹੇ ਹਨ, ਇਸ ਚੀਜ਼ ਦਾ ਸਰਕਾਰ 'ਤੇ ਕੋਈ ਅਸਰ ਨਹੀਂ ਹੋ ਰਿਹਾ? ਤੁਹਾਡੀ ਜੋ ਜਾਣਕਾਰੀ ਤੁਹਾਡੇ ਕੋਲ ਹੈਗੀ, ਉਹਨਾਂ ਨੂੰ ਕੋਈ ਇਸ ਚੀਜ਼ ਦਾ ਮਤਲਬ ਕੰਸਰਨ ਨਹੀਂ ਹੈ ਕਿ ਉਹਨਾਂ ਦੇ ਸਿਟੀਜ਼ਨਸ, ਉਹ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਸੜਕ 'ਤੇ ਬੈਠੇ ਹੋਏ ਆ ਅਤੇ ਸ਼ਹੀਦ ਹੋ ਰਹੇ ਆ ਦਿਨ ਬਰ ਦਿਨ? ਅਰਮਤਾ ਜੀ, ਤੁਸੀਂ ਜਿਹੜਾ ਕਹਿੰਦੇ ਫਰਕ ਨਹੀਂ ਪੈ ਰਿਹਾ, ਇਹ ਸਰਕਾਰ ਜਿਹੜੀ ਆ ਇਹ ਕੋਈ ਹਮਿਊਨਿਟੀ ਵੈਲਿਊ ਦੀ ਬਿਲਕੁਲ ਨਹੀਂ ਮੰਨਦੀ, ਕਿਉਂਕਿ ਇਹਨਾਂ ਦਾ ਜਿਹੜਾ ਨਿਸ਼ਾਨਾ ਹੀ ਆ, ਜਦੋਂ ਇੱਕ ਧਰਮ ਦਾ ਸਟੇਟ ਬਣਾਉਣਾ ਚਾਹੁੰਦੇ ਆ, ਦੂਜੇ ਧਰਮ ਨੂੰ ਸਨਾਪ ਕਰਕੇ ਜਾਂ ਕਤਲ ਕਰਕੇ ਬਣ ਗਏ ਨਾ, ਉਹਨਾਂ ਦਾ ਪ੍ਰੋਗਰਾਮ ਇਹ ਆ ਵੀ ਅਸੀਂ ਹਿੰਦੀ ਹਿੰਦੂ ਹਿੰਦੁਸਤਾਨ ਬਣਾਉਣਾ, ਘੱਟ ਗਿਣਤੀਆਂ ਨੂੰ ਦਬਾਉਣਾ, ਘੱਟ ਗਿਣਤੀਆਂ ਨੂੰ ਜਾਂ ਧਰਮ ਵਧਣ ਜਾਂ ਮੁਲਕੇ ਛੱਡ ਜਾਣ, ਇਸ ਲਾਈਨ 'ਤੇ ਉਹ ਕੰਮ ਕਰ ਰਹੇ ਸੀ। ਕਿਸੇ ਦੀ ਬਾਬਰੀ ਮਾਜੇ ਢਾ ਕੇ ਮੰਦਰ ਬਣਾ ਲਿਆ, ਕਿਤੇ ਕੁਛ ਕਰ ਲਿਆ, ਕਿਤੇ ਲੋਕਾਂ ਦੇ ਕਾਰਜ ਲਾ ਤੇ ਯੂਪੀ ਦੇ ਵਿੱਚ, ਉੱਧਰ ਗੋਧਰਾ ਕਾਂਡ ਕਰ ਲਏ ਗੁਜਰਾਤ 'ਚ, ਇਹਨਾਂ ਦਾ ਟਰਡੀਸ਼ਨ ਹੈ ਇੱਕ ਤਰ੍ਹਾਂ ਦੀ, ਉਸ ਲਾਈਨ 'ਤੇ ਚੱਲ ਰਿਹਾ ਸੀ। ਇਸ ਕੋਰਟ ਨੇ ਸਭ ਤੋਂ ਵੱਡਾ ਫਰਕ ਇਹ ਪਾਇਆ ਵੀ ਜਿਹੜਾ ਉਹਨਾਂ ਦਾ ਮੁੱਦਾ ਸੀ ਉਹ ਦੂਜੇ ਨੰਬਰ ਚੱਲ ਗਿਆ, ਲੋਕਾਂ ਦਾ ਢਿੱਡ ਦਾ ਮੁੱਦਾ ਪਹਿਲੇ ਨੰਬਰ 'ਤੇ ਆ ਗਿਆ। ਹੁਣ ਇਸ ਵੇਲੇ ਲੜਾਈ ਚੱਲ ਰਹੀ ਆ ਵੀ ਮਾਡਲ ਜਿਹੜਾ ਆ ਉਹ ਕਾਰਪੋਰੇਟ ਪੱਖੀ ਹੋਊਗਾ ਕਿ ਲੋਕ ਪੱਖੀ ਹੋਊਗਾ, ਇਹ ਲੜਾਈ ਸ਼ੁਰੂ ਹੋ ਗਈ ਆ। ਸਰਕਾਰ ਅੰਦਰੋਂ ਬੁਰੀ ਤਰ੍ਹਾਂ ਡਰੀ ਪਈ ਆ, ਹੁਣ ਡਰੀ ਆ, ਜਦੋਂ ਇਹ ਅੰਦੋਲਨ ਇਕੱਲਾ ਪੰਜਾਬ ਦਾ ਨਾ ਹੋ ਕੇ ਸਾਰੇ ਭਾਰਤ ਦਾ ਹੋ ਗਿਆ, ਸਾਰੇ ਭਾਰਤ ਤੋਂ ਛੱਡ ਕੇ ਸਾਰੀ ਜਿੱਥੇ ਵੀ ਪੰਜਾਬੀ ਲੋਕ ਵੱਸਦੇ ਆ ਸਾਰੇ ਦੁਨੀਆਂ ਦਾ ਹੋ ਗਿਆ। ਇੱਥੋਂ ਤੱਕ UNO ਨੇ ਵੀ ਇਹਦੇ ਫੇਵਰ ਵਿੱਚ ਕਿਹਾ ਕਿ ਪੀਸਫੁਲ ਅੰਦੋਲਨ ਇੱਥੇ ਜਬਰ ਨਹੀਂ ਕੀਤਾ ਜਾ ਸਕਦਾ। ਕੈਨੇਡਾ ਦੀ ਸਰਕਾਰ ਨੇ ਕਹਿ ਤਾ ਜੇ ਕਾਨੂੰਨ ਵਾਪਸ ਨਾ ਲਏ ਮੈਂ ਮੋਦੀ ਨੂੰ ਆਪਣੇ ਮੁਲਕ ਹੀ ਨਹੀਂ ਬਣ ਦਊਗਾ। ਇਹਨਾਂ ਦੇ ਚੀਫ ਗੈਸਟ ਨੇ ਇੱਥੇ ਆਉਣ ਤੋਂ ਨਾਂਹ ਕਰਤੀ, ਵਾਇਰਲ ਦਾ ਤਾਂ ਪਾਜ ਆ। 100 MP ਨੇ ਉਹਨੂੰ ਕਿਹਾ ਵੀ ਜੇ ਉੱਥੇ ਲੋਕ ਮਰ ਰਹੇ ਆ ਰੋਜ਼, ਲੋਕ ਸੜਕਾਂ ਦੇ ਸੁੱਤੇ, ਤੂੰ ਕਿਉਂ ਜਾਣਾ? ਉਹਨੇ ਚੀਫ ਗੈਸਟ ਨੇ ਆਉਣ ਤੋਂ ਨਾਂਹ ਕਰਤੀ ਆ ਜੀ। ਇਹ ਉਹ ਅੰਦਰੋਂ ਸਰਕਾਰ ਤਾਂ ਪੂਰੀ ਤਰ੍ਹਾਂ ਡਰੀ ਆ। ਇੱਕ ਹੁੰਦੀ ਨਹੀਂ ਹੋਮੇ ਵੀ ਜਦ ਤੱਕ ਮੋਦੀ ਹੈ ਤਦ ਤੱਕ ਸਭ ਸੰਭਵ ਹੈ, ਇੱਕ ਸਲੋਗਨ ਦੇ ਤਾ ਨਾ, ਇਹ ਸਭ ਸੰਭਵ ਅਸੀਂ ਰੋਕ ਦੇਣਾ ਜੀ। ਐਡੀ ਵੱਡੀ ਗਿਣਤੀ 'ਚ ਲੋਕਾਂ ਸ਼ਮੂਲੀਅਤ ਹੋਈ ਆ ਅਰਮਤਾ ਜੀ, ਹਿਸਟਰੀ ਵਿੱਚ ਪਹਿਲੀ ਵਾਰੀ ਇਹ ਹੋਇਆ ਵੀ ਅਕਾਲ ਤਖਤ ਦੇ ਹੁਕਮਨਾਮੇ ਦੀ ਜਦੋਂ ਵਿਆਖਿਆ ਕਰਦੇ ਆ ਉਹਦੇ ਵਿੱਚ ਕਿਸਾਨ ਕੋਲ ਦਾ ਜ਼ਿਕਰ ਹੁੰਦਾ। ਪੰਜਾਬ ਦੇ ਹਰਿਆਣੇ ਦੇ ਸਾਰੇ ਗੁਰਦੁਆਰਿਆਂ ਵਿੱਚ ਅਰਦਾਸ ਵਿੱਚ ਇਹ ਸ਼ਾਮਿਲ ਹੋ ਗਿਆ ਜੀ। ਮਰਗ ਦਾ ਭੋਗ ਹੋਵੇ ਜਾਂ ਖੁਸ਼ੀ ਦਾ ਭੋਗ ਹੋਵੇ, ਉਹ ਇਸ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਜਦੋਂ ਇਹ ਅਰਦਾਸ ਤੱਕ ਪਹੁੰਚ ਜਾਵੇ, ਹਜ਼ੂਰ ਸਾਹਿਬ ਦੀ ਅਰਦਾਸ ਵਿੱਚ ਪਹੁੰਚ ਗਿਆ ਜੀ, ਹਰਿਮੰਦਰ ਸਾਹਿਬ ਦੀ ਅਰਦਾਸ ਵਿੱਚ ਪਹੁੰਚ ਗਿਆ, ਪਿੰਡਾਂ ਦੇ ਗੁਰਦੁਆਰਿਆਂ ਅਰਦਾਸ ਵਿੱਚ ਪਹੁੰਚ ਗਿਆ, ਇੱਟ ਮੀਨ ਜੇ ਹਰ ਘਰ ਦੇ ਹਰ ਬੱਚੇ ਕੋਲ ਪਹੁੰਚ ਗਿਆ ਜੀ। ਸਭ ਤੋਂ ਜਿਹੜੀ ਵੱਡੀ ਗੱਲ ਹੈ ਜੀ, ਪਹਿਲੀ ਵਾਰੀ ਅਰਦਾਸ ਵਿੱਚ ਸ਼ਾਮਿਲ ਹੋਇਆ ਜੀ। ਦੇਖੋ 20 ਸਾਲ ਇੱਕ ਸਿੱਖ ਸੈਂਟੀਮੈਂਟ ਵਾਲਾ ਘੋਲ ਵੀ ਚੱਲਿਆ, ਹਾਲੇ ਕੋਈ ਸਿੱਖ ਸੈਂਟੀਮੈਂਟ ਵਾਲਾ ਘੋਲ ਸੀ ਉਹ ਅਰਦਾਸ ਵਿੱਚ ਸ਼ਾਮਿਲ ਨਹੀਂ ਸੀ ਹੋਇਆ। ਇਹ ਪਹਿਲੇ ਹੀ ਅੰਦੋਲਨ ਆ
ਜਿਹੜਾ ਲੋਕ ਅੰਦੋਲਨ ਇਹ ਕਹਿੰਦੇ ਹਾਂ, ਜਿਹ 'ਚ ਲੋਕਾਂ ਦੀ ਸ਼ਮੂਲੀਅਤ ਆ, ਹਰ ਤਰ੍ਹਾਂ ਦੇ ਲੋਕਾਂ ਦੀ, ਹਰ ਵਿਚਾਰਧਾਰਾ ਦੀ। ਇੱਥੇ ਕੋਈ ਕਮਿਊਨਿਸਟ ਨਹੀਂ, ਕੋਈ ਇੱਥੇ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਆਪਣੀਆਂ ਪਾਰਟੀਆਂ ਤੋਂ ਬਾਗੀ ਹੋ ਕੇ ਵੀ ਲੋਕ ਇੱਥੇ ਆਏ ਆ ਜੀ। ਉਹਦੇ ਵਿੱਚ ਸਰਕਾਰ ਚਾਹੁੰਦੀ ਕੀ ਆ ਜੀ, ਸਾਨੂੰ ਕਹਿੰਦੇ ਜੀ, ਪਹਿਲਾਂ ਤਾਂ ਕਹਿੰਦੇ ਜੀ ਬਿਲਕੁਲ ਠੀਕ ਹੈ ਜੀ, ਫਿਰ ਕਹਿੰਦੇ ਆ ਹਾਂ ਕੁਛ ਥੋੜ੍ਹਾ ਥੋੜ੍ਹਾ ਗਲਤ ਵੀ ਹੋ ਸਕਦਾ ਹੈ, ਫਿਰ ਕਹਿੰਦੇ ਕੁਛ ਮਾੜਾ ਹੋਗਾ ਕੁਛ ਅੱਛਾ ਹੋਗਾ, ਹੁਣ ਕਹਿੰਦੇ ਜੀ ਇਹਦੇ ਵਿੱਚ ਸੋਧਾਂ ਜਿੰਨੀਆਂ ਮਰਜ਼ੀ ਕਰਾ ਲਓ, ਅਮੈਂਡਮੈਂਟਸ ਕਰਾ ਲਓ। ਅਮੈਂਡਮੈਂਟ ਜੇ ਅਸੀਂ ਕਰਾਉਂਦੇ ਹਾਂ ਤਾਂ ਫਿਰ ਕਾਨੂੰਨ ਤਾਂ ਫਿਰ ਰਹਿ ਗਿਆ, ਅਸੀਂ ਉਹਨਾਂ ਕਹਿੰਦੇ ਤੁਸੀਂ 10 ਗਲਤੀਆਂ ਕਰ ਲਈਆਂ, ਉਹ ਜੋ ਤੁਸੀਂ ਕਹਿੰਦੇ 6 ਸਾਨੂੰ ਦੇ ਦਿਓ, 4 ਸਾਨੂੰ ਦੇ ਦਿਓ, 6 ਤੁਸੀਂ ਲੈ ਲਓ, ਦੇਖੋ 4 ਤਾਂ ਤੁਸੀਂ ਜਿੱਤ ਗਏ। ਫਿਰ 6-4 ਗਲਤੀਆਂ ਨੂੰ ਤੁਸੀਂ ਜੇ ਆਪਣੇ ਕੋਲ ਰੱਖਣੀਆਂ ਚਾਹੁੰਦੇ ਹਾਂ, ਜੇ ਸਾਡੇ ਤੋਂ ਅਮੈਂਡਮੈਂਟ ਕਰਾਉਣਾ ਚਾਹੁੰਦੇ ਹਾਂ, ਇਟ ਮੀਨਸ ਕਾਨੂੰਨ ਠੀਕ ਨਹੀਂ ਹੈਗੇ। ਤੁਸੀਂ ਕਾਨੂੰਨਾਂ ਨੂੰ ਵਾਪਸ ਲਾਓ, ਜਿਹੜੇ ਸੂਬਿਆਂ ਦੇ ਅਧਿਕਾਰ ਆ ਤੁਸੀਂ ਕਿਉਂ ਖੋ ਰਹੇ ਹੋ ਵਾਰ ਵਾਰ। ਸੰਧੂ ਜੀ, ਇਹ ਤਾਂ ਤੁਸੀਂ ਹੁਣ ਸਰਕਾਰ ਦਾ ਸਾਨੂੰ ਥੋੜ੍ਹਾ ਸੈਂਟੀਮੈਂਟ ਦੱਸਤਾ। ਸੁਪਰੀਮ ਕੋਰਟ ਵੱਲੋਂ ਜੋ ਹੁਣ ਲੇਟੈਸਟ ਅਪਡੇਟ ਆਈ ਹੈ, ਜੋ ਉਹਨਾਂ ਦਾ ਇਹ ਫੈਸਲਾ ਅੱਜ ਸਾਨੂੰ ਸੁਣਨ ਨੂੰ ਮਿਲੂਗਾ, ਕੁਛ ਘੰਟਿਆਂ ਵਿੱਚ ਉਹ ਅਨਾਊਂਸਮੈਂਟ ਹੋਣੀ ਹੈ। ਜੋ ਸਾਡੇ ਵਿਊਅਰਸ ਇਸ ਪ੍ਰੋਗਰਾਮ ਨੂੰ ਸ਼ਾਮ ਨੂੰ ਦੇਖ ਰਹੇ, ਇਸ ਅਨਾਊਂਸਮੈਂਟ ਦੀ ਅਪਡੇਟਸ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਬਟ ਅੱਜ ਸਾਡੀ ਗੱਲ ਹੋ ਰਹੀ ਹੈ, ਦੁਪਹਿਰ ਦਾ ਸਮਾਂ ਹੈਗਾ, ਸੁਪਰੀਮ ਕੋਰਟ ਵੱਲੋਂ ਇਹ ਚੀਜ਼ ਕਹੀ ਗਈ ਹੈ ਕਿ ਸਰਕਾਰ ਤੋਂ ਇਹ ਮਸਲਾ ਹੱਲ ਨਹੀਂ ਹੋ ਰਿਹਾ ਅਤੇ ਸਾਡੇ ਵੱਲੋਂ ਇੱਕ ਸਟੇਅ ਦੀ ਤੁਸੀਂ ਅਨਾਊਂਸਮੈਂਟ ਐਕਸਪੈਕਟ ਕਰ ਸਕਦੇ ਹੋ। ਸੰਧੂ ਜੀ, ਕਿਸਾਨ ਆਗੂਆਂ ਵੱਲੋਂ ਜਾਂ ਜੋ ਇੰਨੇ ਅੰਦੋਲਨ ਦੇ ਵਿੱਚ ਹਿੱਸੇਦਾਰ ਹਨ, ਉਹਨਾਂ ਲਈ ਕੀ ਇੱਕ ਸਟੇਅ ਇਨ ਬਿੱਲਾਂ 'ਤੇ ਇੱਕ ਜਿੱਤ ਮੰਨੀ ਜਾਊਗੀ, ਜਾਂ ਤੁਹਾਡੇ ਖਿਆਲ 'ਚ ਨੂੰ ਕਿਸ ਤਰ੍ਹਾਂ ਰਿਸੀਵ ਹੋਏਗਾ? ਅਨੰਦਾ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਸੁਪਰੀਮ ਕੋਰਟ ਦਾ ਵਤੀਰਾ ਜਿਹੜਾ ਆ ਹਾਲੇ ਤੱਕ ਸਰਕਾਰ ਨੂੰ ਫਟਕਾਰਾਂ ਵਾਲਾ ਆ। ਜਿਹੜੀ ਇਹਨਾਂ ਨੇ ਰੈੱਡ ਪਟੀਸ਼ਨ ਪਵਾਈ ਆ, ਕਿਸੇ ਆਪਣੇ ਖਾਸ ਬੰਦੇ ਕੋਲੋਂ ਪਵਾਈ ਆ ਜੀ, ਇਹਨਾਂ ਦਾ ਜਿਹੜਾ ਵਕੀਲ ਆ ਸਾਲਵੇ ਆ, ਬਹੁਤ ਮਹਿੰਗਾ ਵਕੀਲ ਆ, ਕੋਈ ਆਮ ਬੰਦਾ ਨਹੀਂ ਕਰ ਸਕਦਾ ਉਹ, ਨਹੀਂ ਉਹਦਾ ਕਿਸਾਨਾਂ ਦਾ ਇੰਟਰਸਟ ਵੀ ਕੋਈ ਨਹੀਂ, ਤਾਮਿਲਨਾਡ ਦਾ ਬੰਦਾ। ਜੇ ਤਾਂ ਉਹਨੇ ਰੈੱਡ ਪਵਾਈ ਸੀ ਪਹਿਲਾਂ ਵੀ ਕਿਸਾਨਾਂ ਕੋਲੋਂ ਸੜਕਾਂ ਖਾਲੀ ਕਰਾਓ। ਚੀਫ ਜਸਟਿਸ ਨੂੰ ਪੁੱਛਿਆ ਵੀ ਤੂੰ ਤਾਮਿਲਨਾਡ ਦਾ ਹੋ ਗਿਆ, ਦਿੱਲੀ ਦਾ ਤੈਨੂੰ ਕੀ ਤਕਲੀਫ ਹੈ? ਉਹ 'ਤੇ ਕਮੈਂਟਰੀ ਕੀਤੀ ਜੀ। ਫਿਰ ਉਹਨੇ ਇਹ ਕਿਹਾ ਸੁਪਰੀਮ ਕੋਰਟ ਨੇ ਵੀ ਕਿਸਾਨ ਮਜਬੂਰੀ ਵੱਸ ਬੈਠੇ ਆ, ਉਹ ਸ਼ਾਂਤਮਈ ਬੈਠੇ ਆ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ 'ਤੇ ਤਾਕਤ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਉਦੋਂ ਬਾਅਦ ਕੀ ਹੋਇਆ ਜੀ, ਹੁਣ ਜਿਹੜੀ ਨਵੀਂ ਇਹਨਾਂ ਨੇ ਲੈ ਆਉਂਦੀ, ਉਹ ਸੁਪਰੀਮ ਕੋਰਟ ਨੇ ਬਹੁਤ ਸਾਰੀਆਂ ਰਿੱਟਾਂ ਪਈਆਂ ਆ ਕਿਸਾਨੀ ਬਿੱਲਾਂ 'ਤੇ, ਇੱਕ ਵਕੀਲ ਨੇ ਪਾਤੀ, ਕੇਰਲਾ ਦੇ ਮੰਤਰੀ ਨੇ, MP ਨੇ ਪਾਤੀ, ਕੁਛ ਲਾਅ ਸਟੂਡੈਂਟ ਨੇ ਚੰਡੀਗੜ੍ਹ ਦੇ ਨੇ ਪਾਤੀ, ਉਹਨਾਂ ਨੇ ਉਹ ਰਿੱਟ ਜਿਹੜੀਆਂ ਉਹ 'ਤੇ ਸੂਅ ਨੋਟਿਸ ਲੈ ਲਿਆ ਜੀ, ਕਿ ਅਸੀਂ ਨਹੀਂ ਕੀਤੀ, ਕਿਸੇ ਕਿਸਾਨ ਨੇ। ਅੱਛਾ ਜੀ, ਸਾਡੇ ਤਾਂ ਕਿਸਾਨ ਲੀਡਰ ਇੱਕ ਨੇ ਕੀਤੀ, ਅਸੀਂ ਉਹਨੂੰ ਸਜ਼ਾ ਦਿੱਤੀ ਵੀ ਤੂੰ 3 ਮੀਟਿੰਗਾਂ ਸ਼ਾਮਲ ਨਹੀਂ ਹੋ ਸਕਦਾ, ਰਿੱਟ ਪਹਿਲਾਂ ਵਾਪਸ ਲੈ ਕੇ ਜੀ, ਰਿੱਟ ਵਾਪਸ ਲਿਆਊਂਗਾ ਤਾਂ ਫਿਰ ਤੈਨੂੰ, ਜਿਹੜੇ ਰਿੱਟ ਕਰਾਏ ਸੀ ਇੱਥੇ ਲੋਕਾਂ ਨੇ ਉਹਨੂੰ ਬੋਲਣ ਦਿੱਤਾ, ਅਜਮੇਰ ਸਿੰਘ ਲਖਵਾੜ ਨੂੰ, ਉਹ ਸਾਡੇ ਵੱਲੋਂ ਕੋਈ ਰਿੱਟ ਨਹੀਂ ਗਿਰੀ। ਸਾਡੇ ਵੱਲੋਂ ਵਕੀਲ ਬੜੇ ਟੋਪ ਦੇ ਆ, ਜਿਹੜੇ ਫ੍ਰੀ ਸਰਵਿਸ ਦੇ ਰਹੇ ਸਾਨੂੰ ਜੀ। ਅਸੀਂ ਜਿਹੜੀ ਦਖਲ ਦੇ ਰਹੀ ਆ ਹੁਣ ਸੁਪਰੀਮ ਕੋਰਟ, ਬੜੀ ਕਮਾਲ ਦੀ ਗੱਲ ਆ, ਉਹਨੇ ਫਟਕਾਰ ਪਾਈ ਆ ਸਰਕਾਰ ਨੂੰ ਵੀ ਤੁਹਾਨੂੰ ਇੰਨਾ ਮੌਕਾ ਦਿੱਤਾ, ਕਿੰਨੇ ਚਿਰ ਦੇ ਲੋਕ ਠੰਡ 'ਚ ਬੈਠੇ ਆ, ਬੁੱਢੇ ਆ, ਬੱਚੇ ਆ, ਔਰਤਾਂ ਆ, ਵੀ ਤੁਸੀਂ ਕੀ ਸੋਚ ਰਹੇ ਹੋ ਹਾਲੇ ਤੱਕ? ਜਦੋਂ ਤੁਸੀਂ ਕੁਛ ਨਹੀਂ ਕਰ ਰਹੇ ਤਾਂ ਸਾਨੂੰ ਇੰਟਰਵੀਨ ਕਰਨਾ ਪਿਆ, ਜਾਂ ਤੁਸੀਂ ਇਹਨੂੰ ਸਟੇਅ ਕਰੋ, ਕਮੇਟੀ ਬਣਾਓ, ਉਹਦੇ ਵਿੱਚ ਉਹਨੇ ਪਹਿਲਾਂ ਨਾਮ ਹੀ ਲਿਆ ਪੀ ਸਾਈਨਾਥ ਵਰਗੇ ਲੈ ਲਓ, ਇੱਦਾਂ ਦਾ ਕੁਛ ਨਹੀਂ ਪਹਿਲਾਂ ਕਿਹਾ ਸੀਗਾ, ਵਿੱਚ ਕਿਸਾਨ ਨੁਮਾਇੰਦੇ ਲਾਓ। ਉਹ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਨਹੀਂ ਕਰਨੀ ਤਾਂ ਅਸੀਂ ਸਟੇਅ ਕਰਾਂਗੇ, ਪਰ ਸਟੇਅ ਕੋਈ ਹੱਲ ਨਹੀਂ। ਇਹ ਇੱਕ ਤਰ੍ਹਾਂ ਦਾ ਸੁਪਰੀਮ ਕੋਰਟ ਨੂੰ ਦਖਲ ਨਹੀਂ ਦੇਣਾ ਚਾਹੀਦਾ ਇਸ ਕੰਮ 'ਚ। ਇਹ ਪਾਰਲੀਮੈਂਟ ਨੇ ਪਾਸ ਕੀਤਾ, ਪਾਰਲੀਮੈਂਟ ਨੇ ਰਿਪੀਲ ਕਰਨਾ, ਇਹ ਪਾਰਲੀਮੈਂਟ ਬਸ ਕਿਸਾਨਾਂ ਦੇ ਰਹਿਣ ਦੇਣਾ ਚਾਹੀਦਾ। ਅਸੀਂ ਉਸ ਕਮੇਟੀ ਜਾਣ ਤੋਂ ਇਨਕਾਰ ਕਰਤਾ, ਕਿਸਾਨ ਜਥੇਬੰਦੀਆਂ ਨੇ, ਅਤੇ ਵੀ ਵਰ ਨੋਟ ਵੀ ਪਾਰਟ ਆਫ ਦੈਟ ਕਮੇਟੀ ਜੀ। ਅੱਜ ਕੀ ਡਿਸੀਜ਼ਨ ਹੁੰਦਾ ਉਹ ਦੇਖੋ, ਉਹਨਾਂ ਨੇ ਇੱਕ ਇੱਦਾਂ ਦਾ ਬਣਾਤਾ, ਜਿਹੜੇ ਸਾਬਕਾ ਚੀਫ ਜਸਟਿਸ ਹੈ ਉਹਦੀ ਪ੍ਰਧਾਨਗੀ ਥੱਲੇ ਕਰਾਂਗੇ, ਉਹ ਕੋਈ ਡਿਸੀਜਨ ਮੇਕਰ ਬੋਡੀ ਨਹੀਂ ਹੋਊਗੀ, ਕੰਸੀਲੇਸ਼ਨ ਬੋਡੀ ਹੋਊਗੀ, ਕਿਸਾਨਾਂ ਨੂੰ ਸੁਣੂਗੀ, ਸਰਕਾਰ ਨੂੰ ਸੁਣਗੀ, ਇਹ ਟਮੀ ਜੀ ਹੋਰ ਲਈ ਹੋਊਗਾ ਜੀ। ਕਮੇਟੀ ਨੂੰ ਤਾਂ ਲੈ ਕੇ ਮਤਲਬ ਸਾਨੂੰ ਇਹ ਸੁਣਨ ਨੂੰ ਮਿਲਿਆ, ਜਿੱਥੇ ਕਮੇਟੀ ਮਤਲਬ ਉੱਥੇ ਕੰਮ 'ਤੇ ਮਿੱਟੀ ਪਾਉਣ ਵਾਲੀ ਗੱਲ ਹੋ ਜਾਂਦੀ ਹੈ, ਅਤੇ ਇਸ ਚੀਜ਼ ਨੂੰ ਲੈ ਕੇ ਕਿਸਾਨ ਆਗੂਆਂ ਦੇ ਵੱਲੋਂ ਬਿਲਕੁਲ ਸਹਿਮਤੀ ਨਹੀਂ ਹੈ ਕਿ ਸਾਨੂੰ ਨਾ ਕਮੇਟੀ ਨਾ ਸਟੇਅ ਚਾਹੀਦੀ ਹੈ। ਇਸ ਚੀਜ਼ 'ਤੇ ਤੁਸੀਂ ਇੱਕ ਵਾਰੀ ਫਿਰ ਆਪਣਾ ਮੋਹਰਾ ਲਾ ਰਹੇ ਹੋ ਕਿ ਅਗਰ ਸੁਪਰੀਮ ਕੋਰਟ ਵੱਲੋਂ ਇਹ ਅੱਜ ਫੈਸਲਾ ਆ ਵੀ ਜਾਂਦਾ ਹੈ ਕਿ ਉਸ ਚੀਜ਼ ਦੇ ਨਾਲ ਇਹ ਅੰਦੋਲਨ ਨਹੀਂ ਹਿਲੂਗਾ, ਇੱਥੇ ਲੋਕ ਬੈਠੇ ਰਹਿਣਗੇ, ਤੁਹਾਨੂੰ ਅਤੇ ਜੋ ਤੁਹਾਡੇ ਤੁਸੀਂ ਕਹਿ ਲਓ ਤੁਹਾਡੇ ਨਾਲ ਉਮੀਦ ਰੱਖਣ ਵਾਲੇ ਸਾਰੇ ਇੱਥੇ ਮੌਜੂਦ ਹਨ ਪਾਰਟੀਸੀਪੈਂਟਸ, ਉਹਨਾਂ ਨੂੰ ਸਟੇਅ ਮਤਲਬ ਕੋਈ ਉਹਨਾਂ ਦੇ ਹੌਸਲੇ ਨੂੰ ਨਹੀਂ ਸ਼ੇਕ ਕਰੂਗੀ, ਉਹ ਉੱਥੇ ਹੀ ਰਹਿਣਗੇ? ਨਹੀਂ, ਸਟੇਅ ਦਾ ਸਰਕਾਰ 'ਤੇ ਮੂੰਹ 'ਤੇ ਚਪੇੜ ਹੈਗੀ ਹੈ, ਸਰਕਾਰ ਨੂੰ ਫਟਕਾਰ ਵੀ ਮਿਲ ਗਈ, ਸਰਕਾਰ ਦੇ ਹੁਕਮ 'ਤੇ ਸਟੇਅ ਕਰਨਾ ਇਹ ਇੱਕ ਤਰ੍ਹਾਂ ਦੀ ਸਰਕਾਰ ਦੇ ਅਗੇਂਸਟ ਗੱਲ ਜਾਂਦੀ ਹੈ ਜੀ, ਪਰ ਅਸੀਂ ਇਹ ਮਹਿਸੂਸ ਕਰਦੇ ਸਾਡੀ ਫੇਵਰ 'ਚ ਨਹੀਂ ਜਾਂਦੀ। ਕਿਉਂ? ਕਿੰਨੇ ਚਿਰ ਤੋਂ ਅਸੀਂ ਬੈਠੇ ਹਾਂ,
फिर किन्नियां मीटिंगां होणगियां। असीं जानता जी इन्ने अज तदे लेट हो गया मैं, असीं 26 जनवरी तो बहुत फिक्रमंद हो रहे हैं। ਏਡੀ ਵੱਡੀ ਗਿਣਤੀ ਜੇ ਨੌਜਵਾਨ ਆ ਰਹੇ ਆ ਜੀ, ਅਸੀਂ ਵੀ ਫਿਕਰਮੰਦ ਆ ਕੰਟਰੋਲ ਕਿਵੇਂ ਕਰਨਾ ਜੀ। ਇਨ 26 ਜਨਵਰੀ ਨੂੰ ਲੈ ਕੇ ਮੈਂ ਤੁਹਾਡੇ ਨਾਲ ਹੋਰ ਕੁਛ ਡਿਸਕਸ਼ਨ, ਖਾਸ ਕਰਕੇ ਕੁਛ ਸਪੈਸੀਫਿਕ ਸਵਾਲ ਪੁੱਛਣਾ ਚਾਹੁੰਦੀ ਹਾਂ। ਇੱਥੇ ਛੋਟੀ ਜਿਹੀ ਬ੍ਰੇਕ ਲਈ ਰੁਕਦੇ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ। ਟੀਮ ਪਹੁੰਚੀ ਹੈ ਸਿੰਘੂ ਬਾਰਡਰ ਤੇ, ਗੱਲ ਹੋ ਰਹੀ ਹੈ ਕੁਲਵੰਤ ਸਿੰਘ ਸੰਧੂ ਜੀ ਨਾਲ, ਜਮਹੂਰੀ ਕਿਸਾਨ ਯੂਨੀਅਨ ਵੱਲੋਂ। ਸਰ, ਤੁਸੀਂ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸਾਨ ਆਗੂਆਂ ਤੇ ਸਰਕਾਰ ਦੀ ਜੋ ਇਹ ਬੈਠਕ ਹਾਲੇ ਤੱਕ ਹੋਈਆਂ, ਵੱਖਰੀ ਮੀਟਿੰਗਸ ਹੋਈਆਂ, ਉਹਨਾਂ ਦਾ ਕੋਈ ਹੱਲ ਨਾ ਨਿਕਲਣ ਕਰਕੇ ਸੁਪਰੀਮ ਕੋਰਟ ਦਾ ਹੁਣ ਦਖਲ ਅੰਦਾਜ਼ੀ ਇਸ ਮਾਮਲੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਵੇਖਣ ਨੂੰ ਮਿਲ ਰਿਹਾ। ਬਟ ਜੋ ਵੱਡੀ ਆਪਾਂ ਕਹਿ ਸਕਦੇ ਹਾਂ ਇੱਕ ਡੇਟ ਟੂ ਵਾਚ ਹੁਣ ਆ ਰਹੀ ਹੈ, 26 ਜਨਵਰੀ ਰਿਪਬਲਿਕ ਡੇ, ਪੂਰੀ ਦੁਨੀਆਂ ਦੀ ਨਜ਼ਰ ਇੰਡੀਆ ਤੇ ਇਸ ਅੰਦੋਲਨ ਤੇ, ਕਿਸ ਤਰ੍ਹਾਂ ਸਰਕਾਰ ਤੇ ਪ੍ਰੋਟੈਸਟਰਸ 26 ਜਨਵਰੀ ਨੂੰ ਆਪਣੇ ਆਪ ਨੂੰ ਹੈਂਡਲ ਕਰਨਗੇ, ਕੰਡਕਟ ਕਰਨਗੇ। ਤੁਸੀਂ ਸਾਨੂੰ ਦੱਸ ਰਹੇ ਸੀ ਬ੍ਰੇਕ ਤੋਂ ਪਹਿਲੇ ਕਿ ਯੂਥ ਦੀ ਜੋ ਇੰਨੀ ਵੱਡੀ ਪਾਰਟੀਸੀਪੇਸ਼ਨ, ਜਿਸ ਜਜ਼ਬੇ ਨਾਲ, ਜਿਸ ਜੋਸ਼ ਦੇ ਨਾਲ ਉਹ ਸ਼ਾਮਿਲ ਹੋ ਰਹੇ ਹਨ ਇਸ ਚੀਜ਼ ਨੂੰ ਲੈ ਕੇ, ਤੇ 26 ਜਨਵਰੀ ਨੂੰ ਲੈ ਕੇ ਜੋ ਸਾਡੇ ਸਿਆਣੇ, ਜੋ ਸਾਡੇ ਆਗੂ ਹਨ ਇਸ ਅੰਦੋਲਨ ਦੇ ਵਿੱਚ, ਉਹਨਾਂ ਦੇ ਵਿੱਚ ਕੋਈ ਕੰਸਰਨ ਕਿ 26 ਜਨਵਰੀ ਨੂੰ ਕੋਈ ਇਹੋ ਜਿਹੀ ਚੀਜ਼ ਹੋ ਸਕਦੀ ਹੈ, ਭਾਵੇਂ ਉਹ ਸਰਕਾਰ ਜਾਂ ਪੁਲਿਸ ਜਾਂ ਸਿਕਿਉਰਿਟੀ ਫੋਰਸਿਸ ਵੱਲੋਂ ਸ਼ੁਰੂ ਕੀਤੀ ਹੋਈ ਜਾਂ ਯੂਥ ਵੱਲੋਂ ਰਿਸਪੋਂਡ ਕੀਤੀ ਹੋਏ ਕੋਈ ਅਹਿੰਸਾ ਦੀ ਖਬਰਾਂ, ਕੀ ਤੁਹਾਡੇ ਕੰਸਰਨ ਹਨ 26 ਜਨਵਰੀ ਨੂੰ ਲੈ ਕੇ? ਪਹਿਲੀ ਗੱਲ ਤਾਂ ਅਨਤਾ ਜੀ, ਜਿਹੜੀ ਸੁਪਰੀਮ ਕੋਰਟ ਨੇ ਇੱਕ ਚੰਗਾ ਪੱਖ ਇਹ ਕੀਤਾ, ਉਹਨੇ ਕਿਹਾ ਵੀ ਅਸੀਂ ਕਿਸਾਨਾਂ ਨੂੰ ਪ੍ਰੋਟੈਸਟ ਕਰਨ ਤੋਂ ਨਹੀਂ ਰੋਕਾਂਗੇ ਕਮੇਟੀ ਬਣਨ ਦੇ ਬਾਵਜੂਦ। ਇਹ ਕੁਛ ਸਾਡੀ ਫੇਵਰ ਜਾਂਦਾ। ਉਹਨੇ ਕਿਹਾ ਸੀ, ਉਹਨੇ ਸਿਰਫ ਇੱਕ ਅਪੀਲ ਕੀਤੀ ਆ ਕਿ ਤੁਸੀਂ 4 ਲਾਇਰ ਆਏ ਹੋ ਕਿਸਾਨਾਂ ਵੱਲੋਂ, ਮੇਰੀ ਪਰਸਨਲ ਅਪੀਲ ਉਹਨਾਂ ਕੋਲ ਲੈ ਜਾਓ, ਬੁੱਢੇ ਔਰਤਾਂ ਅਤੇ ਬੱਚਿਆਂ ਨੂੰ ਵਾਪਸ ਭੇਜ ਦੇਣ, ਕੈਜੁਅਲਟੀ ਘੱਟ ਹੋਵੇ। ਜਿਹੜੀ 26 ਤਰੀਕ ਬਾਰੇ ਆ ਜੀ, 26 ਤਰੀਕ ਅਸੀਂ ਬਹੁਤ ਜ਼ਿਆਦਾ ਅਨਾਊਂਸ ਕੀਤੀ ਆ। ਇਹ ਕੋਲ ਤੁਸੀਂ 50 ਦਿਨ ਗਿਣਦੇ ਹੋ, 50 ਦਿਨ ਨਾ ਗਿਣੋ, 17 ਮਈ ਤੋਂ ਸ਼ੁਰੂ ਕਰੋ ਜੀ। ਇਸ 17 ਤਰੀਕ ਨੂੰ 8 ਮਹੀਨੇ ਹੋ ਜਾਣੇ ਜੀ ਲਗਾਤਾਰਤਾ ਦੇ। 1 ਅਕਤੂਬਰ ਤੋਂ ਅਸੀਂ ਗੱਡੀਆਂ ਰੁਕੀਆਂ ਜੀ, ਰੇਲਾਂ ਰੁਕੀਆਂ ਪੰਜਾਬ ਦੇ ਵਿੱਚ, ਉਹ ਵੀ ਉਹਦੇ ਵਿੱਚ ਗਿਣ ਲਓ। 1 ਅਕਤੂਬਰ ਤੋਂ ਇਹ ਲਗਾਤਾਰਤਾ ਚੱਲਦੀ ਆ ਜੀ, ਰੇਲਾਂ ਰੋਕਣ ਤੋਂ ਬਾਅਦ ਦਿੱਲੀ ਤੱਕ ਪਹੁੰਚੇ ਹਾਂ ਜੀ। 26 ਬਾਰੇ ਅਸੀਂ ਫਿਕਰ ਮੰਨਦੇ ਹਾਂ ਜੀ, ਵੀ ਜਿਹੜੀ ਸਾਡੀ ਉਮਰ ਦੇ ਲੋਕ ਆ, ਇਹ ਵਿਦਿਆਰਥੀ ਲਹਿਰ 'ਚੋਂ ਆਏ ਆ, ਡਿਸਿਪਲਿਨ ਲਹਿਰਾਂ 'ਚੋਂ ਆਏ ਆ, ਫਿਰ ਯੂਥ ਵਿੱਚ ਐਕਟਿਵ ਰਹੇ ਆ, ਫਿਰ ਕਿਸਾਨਾਂ 'ਚ ਐਕਟਿਵ ਰਹੇ ਆ। ਇੱਕ ਗੈਪ ਪੈ ਗਿਆ ਸੀ ਵਿੱਚ 30-35 ਸਾਲ ਦਾ, ਜਿਹੜਾ ਪੰਜਾਬ ਦਾ ਇੱਕ ਸੰਤਾਪ ਸੀਗਾ, ਉਹਦੇ ਵਿੱਚ ਯੂਥ ਫਰਸਟ੍ਰੇਟ ਹੋ ਗਿਆ ਸੀ। ਕੋਈ ਨਸ਼ੇ ਵੱਲ ਲੱਗ ਗਿਆ, ਕੋਈ ਵਿਦੇਸ਼ਾਂ ਨੂੰ ਨਿਕਲ ਗਿਆ, ਸਾਡੇ ਪੰਜਾਬ ਦਾ ਬਰੇਨ ਡਰੇਨ ਹੋ ਗਿਆ, ਬਹੁਤ ਬੱਚਿਆਂ ਨੇ ਪਰੇਸ਼ਾਨ ਹੋ ਗਏ ਜੀ। ਇਸ ਘੋਲ ਨੇ ਉਹਨਾਂ ਵਿੱਚ ਇੱਕ ਨਵੀਂ ਐਨਰਜੀ ਪੈਦਾ ਕੀਤੀ ਹੈ। ਉਹ ਇੱਕ ਗੈਪ ਹੋਣ ਕਰਕੇ ਐਨਰਜਿਕ ਜਿਹੜੇ ਨੌਜਵਾਨ ਆ, ਉਹ ਬਹੁਤ ਤੇਜ਼ੀ ਨਾਲ ਇੱਧਰ ਆਉਣਾ ਚਾਹੁੰਦੇ ਆ। ਅਸੀਂ, ਸਾਡੀ ਅਸੈਸਮੈਂਟ ਸੀ 1 ਲੱਖ ਬੰਦਾ ਆਊਗਾ ਜੀ ਇੱਥੇ, ਪਹਿਲਾਂ ਜਦੋਂ ਅਸੀਂ ਗੱਡੀ 26 ਨੂੰ ਕਰਨੀ ਸੀਗੀ, ਅਤੇ ਉਹ ਦੇਖੋ ਕਮਾਲ ਦੀ ਗੱਲ ਆ ਵੀ 4 ਲੱਖ ਤਾਂ ਬੈਠਾ ਹੀ ਆ ਇੱਥੇ ਜੀ। ਅਤੇ ਜਿਹੜਾ 26 ਨੂੰ ਆ, ਸਾਡੀ ਅਸੈਸਮੈਂਟ ਇਹ ਆ ਵੀ 12,500 ਪਿੰਡ ਆ ਸਾਡੇ ਪੰਜਾਬ ਦਾ, 10,000 ਹਰਿਆਣੇ ਦਾ ਆ, ਕੋਈ ਪਿੰਡ ਨਹੀਂ ਹੋਣਾ ਜਿੱਥੋਂ 10 ਟਰੈਕਟਰ ਨਹੀਂ ਨਿਕਲਣੇ ਜੀ, ਮਿਨੀਮਮ ਹੈ ਮਿਨੀਮਮ। ਜੇ ਉਹ ਚੱਲ ਪਏ, ਸੱਚੀ ਮੁੱਚੀ ਚੱਲ ਪਏ, ਅਤੇ 20-20 ਬੰਦੇ ਨਾਲ ਹੋਣੇ ਆ ਜੀ, 20 ਲੱਖ ਬੰਦਾ ਇੱਥੇ ਆਉਣਾ ਜੀ 26 ਨੂੰ। 20 ਲੱਖ 20 ਲੱਖ ਹਿਸਟਰੀ ਵਿੱਚ ਕਦੇ ਦਿੱਲੀ 'ਚ ਨਹੀਂ ਆਇਆ। ਜੈਪ੍ਰਕਾਸ਼ ਨਾਰਾਇਣ ਵੇਲੇ ਜਦੋਂ ਬਹੁਤ ਵੱਡਾ ਦੌਰ ਸੀ, 10 ਲੱਖ ਆਇਆ ਸੀਗਾ ਜੀ। ਸਾਨੂੰ ਫਿਕਰਮੰਦੀ ਇਹ ਆ ਵੀ ਉਹਨੂੰ ਹਾਊ ਟੂ ਮੈਨੇਜ। ਇਹਦੇ ਵਿੱਚ ਸਰਕਾਰ ਨੇ ਕਈ ਵਾਰੀ ਗਲਤ ਬੰਦੇ ਭੇਜੇ, 18-16 ਮੁੰਡੇ ਅਤੇ 2 ਲੜਕੀਆਂ ਇੱਕ ਦਿਨ ਫੜੀਆਂ ਜੀ, ਉਹ ਇੰਪਲਾਈ ਸੀ ਇਹਨਾਂ ਦੇ। ਇੱਕ ਦਿਨ ਇੱਕ RS ਦਾ ਬੰਦਾ ਆਇਆ ਜੀ, ਦਾੜੀ ਰੱਖੀ, ਪੱਗ ਬੰਨੀ, ਜੇਬ ਸ਼ਰਾਬ ਦੀ ਬੋਤਲ ਪਾਈ ਆ ਜੀ, ਲੋਕਾਂ ਨੂੰ ਕਹਿੰਦਾ ਮੈਨੂੰ ਜੇ ਤੁਹਾਨੂੰ ਪਿਸਤੌਲ ਚਾਹੀਦਾ ਮੈਂ ਪਿਸਤੌਲ ਲੈ ਦਿੰਦਾ। ਇੱਥੋਂ ਤੱਕ ਇੰਨੇ ਬੇਸ਼ਰਮ ਲੋਕ ਆ ਵੀ ਜੇ ਤੁਹਾਨੂੰ ਲੜਕੀਆਂ ਦੀ ਲੋੜ ਹੈ ਮੈਂ ਲੜਕੀਆਂ ਸਪਲਾਈ ਕਰ ਦਿੰਦਾ, ਉਹ ਫੜਿਆ, ਜਦ ਉਹਦੀ ਪੱਗ ਲਾਈ ਤਾਂ ਮੋਨਾ ਨਿਕਲਿਆ ਜੀ, ਦਾੜੀ ਰੱਖੇਗਾ। ਇੱਦਾਂ ਦੇ ਰੋਜ਼ 2-3 ਬੰਦੇ ਫੜਦੇ ਜੀ ਅਸੀਂ, ਕੋਈ ਗੋਲ ਪੱਗ ਵਾਲਾ ਜਾਂਦਾ, ਕੋਈ ਭੜਕਾਉਣ ਵਾਲਾ ਜਾਂਦਾ, ਕੋਈ ਕਹਿੰਦਾ ਇਹ ਤਾਂ ਕੌਡੀਆਂ ਵਾਲੇ ਸਾਪਿਆ, ਇਹ ਲੀਡਰਸ਼ਿਪ ਨੇ ਕਰਨਾ ਕੁਛ ਨਹੀਂ, ਆਪਾਂ ਨੂੰ ਕੁਛ ਕਰਨਾ ਚਾਹੀਦਾ, ਕੋਈ ਕਹਿੰਦਾ ਜਾ ਕੇ ਪਾਰਲੀਮੈਂਟ ਘੇਰ ਲਓ, ਕੋਈ ਕਹਿੰਦਾ ਲਾਲ ਕਿਤੇ ਝੰਡਾ ਚਲਾ ਦਿਓ, ਇੱਦਾਂ ਦੇ ਸਲੋਗਨ ਜਿਹੜੇ ਗਰਮ ਕਰਨ ਦਿੱਤੇ ਜਾ ਰਹੇ ਆ। ਇਹ ਸਰਕਾਰ ਦੇ ਏਜੰਟ ਕੁਛ ਵੀ ਸ਼ਰਾਰਤ ਕਰ ਸਕਦੇ ਆ, ਸਾਡੇ ਵੱਲੋਂ ਨਹੀਂ ਹੋਣਾ। ਜੇ 8 ਮਹੀਨਿਆਂ 'ਚ ਸਾਡੇ ਵੱਲੋਂ 1 ਵੀ ਇੱਟ ਰੋੜਾ ਮਾਰਿਆ ਹੋਵੇ, ਸਾਡੇ 'ਤੇ ਲਾਠੀਚਾਰਜ ਹੋਏ ਆ, ਸਾਡੇ 'ਤੇ ਪਾਣੀ ਦੀਆਂ ਵਿਛਾੜਾਂ ਹੋਈਆਂ, ਉਹਨਾਂ ਲੋਕਾਂ ਨੂੰ ਲੰਗਰ ਛਕਾਇਆ ਸੀ ਜੀ,
ਜੇ ਅੱਜ ਸਾਡੇ ਤਾਂ ਲੋਕ ਇਹ ਕਹਿ ਰਹੇ ਜੇ ਮੋਦੀ ਵੀ ਆਵੇ ਅਸੀਂ ਉਹਨੂੰ ਵੀ ਲੰਗਰ ਛਕਾਵਾਂਗੇ, ਸਾਡੇ ਫੌਜੀ ਆ ਪੁਲਿਸ ਵਾਲੇ ਸਾਡੇ ਕੋਲ ਲੰਗਰ ਛਕਦੇ ਆ ਜੀ ਜੀ ਬਿਲਕੁਲ। ਇੱਦਾਂ ਦੀ ਕਦੇ ਹਮਾਇਤ ਮਿਲੀ ਆ ਵੀ ਆਲੇ ਦੁਆਲੇ ਦੇ ਢਾਬਿਆਂ ਵਾਲਿਆਂ ਨੇ ਘਰਾਂ ਵਾਲਿਆਂ ਨੇ ਸਾਡੇ ਘਰ ਖੋਲ੍ਹਤੇ, ਢਾਬੇ ਖੋਲ੍ਹਤੇ ਆ, ਬਾਥਰੂਮ ਖੋਲ੍ਹਤੇ ਆ, ਸਰਕਾਰ ਦਾ ਕੋਈ ਪ੍ਰਬੰਧ ਨਹੀਂ ਉਹਦੇ ਵਿੱਚ। ਸਾਨੂੰ ਛੱਕ ਕੇ ਆ ਵੀ ਆਰ ਐੱਸ ਐੱਸ ਇੱਕ ਔਰਗੇਨਾਈਜ਼ ਜਥੇਬੰਦੀ ਆ ਜੀ, ਉਸੇ ਦਿਨ ਉਹ ਇੱਕ ਸਲੋਗਨ ਦੇ ਰਹੀ ਆ ਵੀ ਘਰ ਘਰ ਡੋਰ ਖੜਕਾ ਕੇ ਬਿੱਲਾਂ ਦੇ ਹੱਕ ਨਹੀਂ ਬੋਲੋ। ਸਰਕਾਰ ਇੱਕ ਪਾਸੇ ਸਮਝੌਤਾ ਕਰ ਰਹੀ ਸਾਡੇ ਨਾਲ, ਦੂਜੇ ਪਾਸੇ ਪ੍ਰਚਾਰ ਕਰ ਰਹੀ ਹੈ, ਇੱਕ ਪਾਸੇ ਗੱਲ ਫਾਈਨ ਕਰਨ ਦੀਆਂ ਗੱਲਾਂ ਕਰਦੀ ਹੈ, ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਕਹਿੰਦੇ ਜਾ ਕੇ ਕੰਪੇਨ ਕਰ ਜਿਹਦਾ ਜਹਾਜ਼ ਹਵਾ 'ਚ ਉੱਡਦਾ ਮੁੜ ਗਿਆ ਆਪਣੇ ਪਿੱਛੇ ਨੂੰ। ਇਹ ਮਤਲਬ ਉਹਨਾਂ ਨੂੰ ਸੋਚਣਾ ਚਾਹੀਦਾ, ਡਬਲ ਗੇਮ ਨਹੀਂ ਖੇਡਣੀ ਚਾਹੀਦੀ, ਜਾਂ ਸਮਝੌਤਾ ਕਰੋ ਜਾਂ ਜਵਾਬ ਦਿਓ। ਇਹ ਸੋ ਇਹ ਆ ਵੀ 26 ਜਨਵਰੀ ਸੁੱਖ ਸਾਂਦੀ ਲੰਘ ਜਾਵੇ, ਇਹ ਤਾਂ ਸਾਡੀ ਤਮੰਨਾ ਆ। ਜ਼ਿਆਦਾ ਚੰਗਾ ਆ ਵੀ ਉਦੋਂ ਪਹਿਲਾਂ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਨਹੀਂ ਸਾਡੇ ਲਈ 26 ਜਨਵਰੀ ਫਿਕਰਮੰਦੀ ਵਾਲੀ ਗੱਲ ਹੈ। ਸਰਕਾਰ ਕਰਦੀ ਨਹੀਂ ਕਰਦੀ, ਸਰਕਾਰ ਦੇ ਤਾਂ ਸਦਾ ਹੀ ਦੋ ਹੱਥੀ ਲੱਡੂ ਹੁੰਦੇ ਆ ਜੀ, ਉਹ ਕਹਿਣਗੇ ਵਾਇਲੈਂਟ ਇਹ ਹੋ ਗਿਆ, ਕਰਨਗੇ ਆਪ, ਹਥਿਆਰ ਵੰਡੇ ਜਾ ਸਕਦੇ ਵਿੱਚ, ਕੋਈ ਇਹਦੇ ਵਿੱਚੋਂ ਕੋਈ ਜਿੱਦਾਂ ਮੱਧ ਪ੍ਰਦੇਸ਼ ਕਿਸਾਨ ਮਾਰਿਆ ਆਪ ਹੀ ਕੋਈ ਬਲਾਸ਼ ਕਰ ਸਕਦਾ ਜੀ, ਕੁਛ ਵੀ ਕਰ ਸਕਦੇ ਆ, ਏਜੰਸੀ ਇਹਨਾਂ ਦੀਆਂ ਹੁੰਦੀਆਂ ਵਿੱਚ ਫਿਰਦੇ ਹੁੰਦੇ ਆ, ਉਹ ਨਾ ਕੋਈ ਸ਼ਰਾਰਤ ਕਰਨ। ਸਾਡੇ ਵੱਲੋਂ ਅਸੀਂ ਸਲੋਗਨ ਇਹ ਦਿੱਤਾ ਆ ਕਿ ਜਬਰ ਦਾ ਮੁਕਾਬਲਾ ਸਬਰ ਨਾ ਕਰਨਾ, ਸਾਡੇ ਗੁਰੂ ਸਾਹਿਬਾਨ ਦੀ ਇਹ ਸਿੱਖਿਆ ਆ। 9ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਾਇਆ ਗਿਆ, ਕਦੇ ਕਿਹਾ ਉਹਨਾਂ ਨੇ ਵੀ ਇਹਨੂੰ ਮਾਰੋ ਜਾ ਕੇ, ਉਹਨੇ ਕਿਹਾ ਆਪਣੀ ਸ਼ਕਤੀ ਬਣਾਓ, ਬਲ ਹੋਆ ਬੰਦਨ ਛੁੱਟੇ ਸਭ ਕੁਛ ਹੋ ਦਪਾਰ। ਸੰਧੂ ਜੀ ਤੁਸੀਂ ਕਿਹਾ ਕਿ ਤੁਹਾਡੀ ਹੁਣ ਪੂਰੀ ਕੋਸ਼ਿਸ਼ਾਂ ਹਨ ਕਿ ਇਸ ਚੀਜ਼ ਨੂੰ ਕੰਟਰੋਲ ਕਿਸ ਤਰ੍ਹਾਂ ਕੀਤਾ ਜਾਏ ਜੋ ਇੰਨੇ ਜੋਸ਼ ਨਾਲ ਭਾਵੇਂ ਯੂਥ ਹੋਏ ਭਾਵੇਂ ਪਿੰਡਾਂ ਵਿੱਚੋਂ ਜੋ ਹਾਲੇ ਤੱਕ ਨਹੀਂ ਸ਼ਾਮਿਲ ਹੋਏ ਉਹ 26 ਜਨਵਰੀ ਲਈ ਪਲਾਨ ਬਣਾ ਰਹੇ ਹਨ, ਅਤੇ ਤੁਸੀਂ ਕਿਸ ਤਰ੍ਹਾਂ ਦੀ ਤੁਹਾਡੀ ਕੀ ਐਫਰਟਸ ਹਨ ਅਤੇ ਕਿਸਾਨ ਆਗੂਆਂ ਦੀ ਹੋਰ ਕੀ ਐਫਰਟਸ ਹਨ ਕਿ ਇਸ ਚੀਜ਼ ਨੂੰ ਇੱਕ ਪੀਸਫੁਲੀ ਅਤੇ ਇੱਕ ਔਰਗਨਾਈਜ਼ ਤਰੀਕੇ ਨਾਲ ਕੰਡਕਟ ਕੀਤਾ ਜਾਏ ਤਾਂ ਕਿ ਐਟਲੀਸਟ ਤੁਹਾਡੇ ਵੱਲੋਂ ਜਿੰਨੀ ਵੀ ਤਿਆਰੀ ਹੋ ਸਕਦੀ ਹੈ ਇਸ ਚੀਜ਼ ਲਈ ਉਹ ਰੈਡੀ ਰਹੇ। ਅਸੀਂ ਤੁਸੀਂ ਸਿਸਟਰ ਜਾਓਗੇ ਤੁਸੀਂ ਦੇਖੋਗੇ ਸੜਕਾਂ 'ਤੇ ਸੈਲਫ ਡਿਸਿਪਲਿਨਡ ਕੰਮ ਕਦੇ ਇੱਦਾਂ ਦਾ ਦੇਖਿਆ ਕਦੇ? ਸਰਕਾਰਾਂ ਕੋਲੋਂ ਨਹੀਂ ਹੁੰਦਾ, ਆਪਣੀ ਸਫਾਈ ਕਰਦੇ ਆ, ਆਪ ਸਬਜ਼ੀਆਂ ਬਣਾਉਂਦੇ ਆ, ਦਾਲਾਂ ਵਰਤਾਉਂਦੇ ਆ, ਟ੍ਰੈਫਿਕ ਨੂੰ ਆਪ ਕੰਟਰੋਲ ਕਰਦੇ ਆ, ਡਿਵਾਈਡਰ ਤੱਕ ਬਣਾਏ ਉਹਨਾਂ ਨੇ, ਪੱਥਰ ਆਪ ਰੱਖੇ ਆ, ਆਪ ਛੋਟੀ ਲੈ ਕੇ ਜਾਂ ਅਪੀਲ ਕਰਕੇ ਕਰਦੇ ਆ ਜੀ। ਇੱਕ ਸਟੋਰੀ ਨਰੇਟ ਤੁਸੀਂ ਸੁਣੀ ਹੋਣੀ ਇੱਕ ਲੜਕੀ ਦੀ, ਤੁਹਾਡੀ ਵਰਗੀ ਵਿਚਾਰੀ ਹੋਊਗੀ, ਉਹ ਕਿਸੇ ਆ ਰਹੀ ਆ ਅਤੇ ਪਹਿਲੇ ਦਿਨਾਂ ਦੀ ਗੱਲ ਹੈ ਸ਼ੁਰੂ ਦੀ, ਹੁਣ ਤਾਂ ਲੋਕ ਬਹੁਤ ਸ਼ਬਦਾਂ ਕਰਦੇ ਆ। ਉਹ ਲੜਕੀ ਆ ਰਹੀ, 15-16 ਮੁੰਡੇ ਪੰਜਾਬੀ ਖੜ੍ਹੇ ਸੀਗੇ ਜੀ, ਉਹ ਕਹਿੰਦੀ ਮੈਂ ਡਰ ਗਈ ਕਿਉਂਕਿ ਉਹਨੇ ਪੰਜਾਬੀਆਂ ਦਾ ਕਲਚਰ ਦੇਖੇ ਨਹੀਂ ਸੀ, ਬਦਨਾਮ ਹੋਏ ਸੀ ਪਹਿਲਾਂ, ਆਹ ਬਹੁਤ ਬਦਨਾਮ ਕੀਤਾ ਨਾ ਸਿੱਖਾਂ ਨੂੰ। ਉਹ ਕਹਿੰਦੀ ਵੀ ਮੈਨੂੰ ਲੱਗਾ ਵੀ ਮੈਨੂੰ ਕੁਛ ਮਿਸ ਹੈਪਨਿੰਗ ਹੋਊਗੀ, ਉਹ ਕਹਿੰਦੀ ਮੈਂ ਰਾਮ ਰਾਮ ਕਾਦੀ ਤੌਰ 'ਤੇ ਹਿੰਦੂ ਕਮਿਊਨਿਟੀ 'ਚ ਹੋਊਗੀ। ਉਹ ਜਦੋਂ ਕਹਿੰਦੀ ਮੈਂ ਲੱਗ ਗਿਆ ਸੀ ਤਾਂ ਉਹਨਾਂ ਮੁੰਡਿਆਂ ਨੇ ਕਿਹਾ ਇਸ ਭੈਣ ਜੀ ਦੀ ਐਕਟਵਾ ਪਹਿਲਾਂ ਕੱਢੋ, ਉਹਨੂੰ ਬਾਹਰ ਕੱਢਿਆ ਜੀ ਨੀਵੀਆਂ ਪਾ ਕੇ ਹੱਥ ਜੋੜ ਕੇ। ਉਹ ਕਹਿੰਦੀ ਮੈਂ 200 ਗਜ਼ 'ਤੇ ਜਾ ਕੇ ਉੱਚੀ ਉੱਚੀ ਰੋਈ ਜੀ ਵੀ ਅਸੀਂ ਕੀ ਸੋਚਦੇ ਤਾਂ ਕੀ ਨਿਕਲਿਆ। ਉਹ ਕਹਿੰਦੀ ਜਨਮ ਕਲਾਸਮੇਟ ਨੇ ਪੁੱਛਿਆ ਵੀ ਤੂੰ ਕਿਵੇਂ ਪਹੁੰਚੀ ਘਰ? ਉਹ ਕਹਿੰਦੀ ਭੈਣ ਜੀ ਜਿੰਨਾ ਚਿਰ ਇਹ ਪੰਜਾਬ ਦੇ ਲੋਕ ਪੱਗਾਂ ਵਾਲੇ ਇੱਥੇ ਆ ਨਾ, ਦਿੱਲੀ ਦੇ ਨਰੇਲਾ ਦੇ ਮਛੰਡੇ ਆਪਣੇ ਲੱਖ ਚੱਕ ਨਹੀਂ ਦੇ ਸਕਦੇ। ਇਹ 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 ਮਤਲਬ ਸਾਡੀ ਪੱਗ ਦੀ ਦੁਬਾਰਾ ਰਿਸਪੈਕਟ ਬਣੀ ਆ, ਇਹ ਮਤਲਬ ਸਾਡਾ ਡਿਸਿਪਲਿਨ ਤੁਸੀਂ ਇੱਥੇ ਲੋਕਾਂ ਨੂੰ ਆਪ ਦੇਖ ਲਿਆ। 8 ਮਹੀਨੇ ਵਿੱਚ ਕਿਸੇ ਨੇ ਕਿਸੇ ਦੇ ਚਪੇੜ ਨਹੀਂ ਮਾਰੀ, ਕਿਸੇ ਦੇ ਰੋੜੀ ਨਹੀਂ ਮਾਰੀ, ਐਂਬੂਲੈਂਸ ਨੂੰ ਕਿਸੇ ਨਹੀਂ ਰੋਕਿਆ, ਲੜਕੀ ਨੂੰ ਪਹਿਲਾਂ ਨਗਾਉਂਦੇ ਆ, ਬੰਦੇ ਨੂੰ ਬਾਅਦ ਨਗਾਉਂਦੇ ਆ, ਇਹ ਤੁਸੀਂ ਸਾਰੇ ਦੇਖ ਸਕਦੇ ਹੋ ਸਾਰੇ ਫਿਰ ਕੇ। ਅਤੇ ਉੱਦਣ ਲਈ ਅਸੀਂ ਹੁਣੇ ਪਲੈਨ ਕਰਕੇ ਹਟੇ ਹਾਂ ਵੀ ਪਹਿਲਾਂ ਤਾਂ ਸਟੇਜ ਤੋਂ ਬਾਹਰ ਬਾਹਰ ਕਿਹਾ ਜਾਵੇ, ਫਿਰ ਆਪੋ ਆਪਣੀਆਂ ਜਥੇਬੰਦੀਆਂ ਨੂੰ ਕਿਹਾ ਜਾਵੇ ਵੀ ਭਾਈ ਆਪਾਂ ਵਾਇਲੈਂਟ ਨਹੀਂ ਹੋਣਾ, ਕਿਸੇ ਨੂੰ ਵਾਇਲੈਂਟ ਹੋਣ ਨਹੀਂ ਦੇਣਾ, ਜੇ ਕੋਈ ਸ਼ਰਾਰਤੀ ਆਂਸਰ ਨੂੰ ਫੜ ਕੇ ਦਵਾ ਦਾ ਅਸੀਂ ਪੁਲਿਸ ਦੇ ਹਵਾਲੇ ਕਰ ਚੁੱਕੇ ਹਾਂ, ਕਈਆਂ ਲੋਕਾਂ ਨੂੰ ਕਰ ਚੁੱਕੇ ਹਾਂ। ਪੁਲਿਸ ਉਹਨਾਂ ਦੇ ਪਰਚੇ ਵੀ ਨਹੀਂ ਕਰਦੀ ਵੀ ਜੇ ਕੋਈ ਸ਼ਰਾਰਤੀ ਆਂਸਰ ਆ ਉਹਨੂੰ ਪਹਿਲਾਂ ਫੜੋ। ਰਾਤ ਨੂੰ ਦੋ ਦੋ ਬੰਦੇ ਇੱਕ ਟਰਾਲੀ ਦੇ ਮੂਹਰੇ ਪਹਿਰਾ ਦਿੰਦੇ ਆ ਜੀ ਹੁਣ, ਉਹ ਕਿਉਂਕਿ ਇੱਕਦਮ ਬਹੁਤ ਵੱਡੀ ਗਿਣਤੀ ਆਉਣੀ ਆ, ਉਹਨੂੰ ਮੈਨੇਜ ਕਰਨ ਲਈ ਅਸੀਂ ਪਲੈਨ ਤਾਂ ਬਣਾ ਰਹੇ ਹਾਂ ਪਰ ਦਿਮਾਗ 'ਤੇ ਬਹੁਤ ਜ਼ਰੂਰ ਆ ਜੀ। ਸੰਧੂ ਜੀ ਸਾਡਾ ਇੰਟਰਵਿਊ ਚੱਲ ਰਿਹਾ ਸੀ ਅਤੇ ਸੁਪਰੀਮ ਕੋਰਟ ਵੱਲੋਂ ਇੰਟਰਵਿਊ ਦੇ ਦੌਰਾਨ ਜੋ ਬਿਆਨ ਜਿਹਦੀ ਸਾਡੀ ਉਡੀਕ ਸੀਗੀ ਉਹ ਦਿੱਤਾ ਗਿਆ ਕਿ ਇਨ ਕਾਨੂੰਨਾਂ 'ਤੇ ਸਟੇ ਪਾਈ ਜਾਊਗੀ ਅਤੇ 4 ਮੈਂਬਰਾਂ ਦੀ ਕਮੇਟੀ ਨੂੰ ਫੋਰਮ ਕਰਨ ਦਾ ਉਹਨਾਂ ਦਾ ਪਲੈਨ ਹੈ ਅਤੇ ਇਹਦੇ 'ਤੇ ਤੁਹਾਡੇ ਕੀ ਵਿਚਾਰ ਹਨ? ਅਰਮਤਾ ਜੀ, ਇਹ ਇੱਕ ਸਰਕਾਰ ਨੂੰ ਲਾਹਣ 'ਤੇ ਆ ਕਿ ਜਿਹੜੇ ਕਾਨੂੰਨ ਬਣਾਏ ਉਹਨਾਂ 'ਤੇ ਰੋਕ ਲਾਉਣੀ, ਇਹ ਸਰਕਾਰ ਨੂੰ ਆਪਣੇ ਆਪ ਮਹਿਸੂਸ ਕਰਨਾ ਚਾਹੀਦਾ ਵੀ ਸਭ ਤੋਂ ਉੱਚੀ ਅਦਾਲਤ ਨੇ ਵੀ ਕਹਿਤਾ ਤੁਹਾਡੇ ਕਾਨੂੰਨ ਠੀਕ ਨਹੀਂ ਹਾਲ ਦੀ ਘੜੀ, ਬਾਕੀ ਡਿਬੇਟ ਕਿੰਨੀ ਹੁੰਦੀ ਲੰਬੀ ਚੱਲਦੀ ਕਿੰਨੀ ਨਹੀਂ। ਇਹ ਤਾਂ ਸਰਕਾਰ ਨੂੰ ਇੱਕ ਤਰ੍ਹਾਂ ਦਾ ਮਤਲਬ ਕੀ ਕਹਿੰਦੇ ਹੁੰਦੇ ਆ, ਪਹਿਲਾਂ ਫਟਕਾਰ ਪਲਾਈ ਸੀ, ਹੁਣ ਲਾਂਤ ਸ਼ਬਦ ਉਦੋਂ ਹੀ ਮਾੜਾ ਹੁੰਦਾ, ਲਾਂਤ ਵਰਗੀ ਗੱਲ ਹੈ। ਉਹਦੇ ਵਿੱਚ ਸਾਡਾ ਕਿਸਾਨ ਜਥੇਬੰਦੀਆਂ ਦਾ ਫੈਸਲਾ ਆ, ਉਹ ਪ੍ਰੋਸੈਸ ਕੋਰਟ ਵਾਲਾ ਥੋੜ੍ਹਾ ਲੰਬਾ ਪ੍ਰੋਸੈਸ ਹੈ,
किसान सड़कों पर बैठे है जी, रोज़ दो मौतां हो रही, दो तीन दिन जे हुण भी सरकार नूं इह सोचदिआं होइआं कि हुण कोर्ट ने भी सानूं कहता उन्हां नूं इमीजिएट कानून जिहड़े आ उह रद्द करने चाहिए, कोई मुश्किल नहीं, ये कानून आए भी ऑर्डीनेंस राही ऑर्डीनेंस राही रद्द कर देण, 29 तों अजलास शुरू हो रहा उस च पास करा लैण। पहलां भी इन्हां ने जिहड़े फाल्टी पास कराए आ, जिहड़े लोक सभा च पास हो गए सी, राज सभा च हाले भी घट गिणती है उन्हां दी, राज सभा च वोटिंग कराई नहीं, कहिंदे ना वोटिंग होई आ, रौले रप्पे जे कहता हो गया जी हो गया जी हो गया, वोटिंग उहनूं कहिंदे आ किन्नी अगेंस्ट पई आ किन्नी फेवर पई आ, फेवर अगेंस्ट वाली कोई काउंटर कहिंदा कोई है नहीं गी, जे दुबारा भी जाण दुबारा भी राज सभा च नहीं हार जाणा। हुण असीं उहनूं ये कहिंदे आ भई इह सुप्रीम कोर्ट दे फैसले तों बाद उहनां नूं इमीजिएटली रिपील करने चाहीदे आ, जिहड़े साडियां इन्ना दुख तकलीफां ਚੱਲ ਕੇ ਲੋਕ ਇੱਥੇ ਬੈਠੇ ਆ ਉਹ ਖੁਸ਼ੀ ਖੁਸ਼ੀ ਆਪਣੇ ਘਰਾਂ ਨੂੰ ਜਾਣ। ਸੰਧੂ ਜੀ, ਜੋ ਇਹ ਚਾਰ ਮੈਂਬਰ ਕਮੇਟੀ ਬਣੀ ਹੈ, ਖਾਸ ਕਰਕੇ ਭੁਪਿੰਦਰ ਸਿੰਘ ਮਾਨ, ਅਸ਼ੋਕ ਗੁਲਾਟੀ, ਇਨ ਮੈਂਬਰਾਂ ਦਾ ਤੁਹਾਡਾ ਕੀ ਵਿਚਾਰ, ਖਾਸ ਕਰਕੇ ਇਹਨਾਂ ਨੂੰ ਇਹਦੇ ਵਿੱਚ ਇਨਵੋਲਵ ਕਰਨ ਦੀ? ਜੀ ਅਸ਼ੋਕ ਗੁਲਾਟੀ ਤਾਂ ਬੇਸਿਕਲੀ ਇਹਨਾਂ ਕਾਨੂੰਨਾਂ ਦੇ ਹੱਕ 'ਚ ਆ ਜੀ, ਬਾਕੀਆਂ ਬਾਰੇ ਮੈਂ ਸਾਰਿਆਂ ਬਾਰੇ ਜਾਣਦਾ ਨਹੀਂ ਹੈ ਜੀ, ਜੇ ਨਹੀਂ ਅਰਥ ਸ਼ਾਸਤਰੀ ਪਾਉਣੇ ਹੁਣ ਤਾਂ ਪੀ ਸਾਈਨਾਥ ਵਰਗਾ ਬਹੁਤ ਟੌਪ ਦਾ ਵਕੀਲ ਹੈਗਾ ਇਹਨਾਂ ਦਾ, ਅਰਥ ਸ਼ਾਸਤਰੀ ਆ ਜੀ, ਦਵਿੰਦਰ ਸ਼ਰਮਾ ਆ ਜੈਵਿਕ ਖੇਤੀ ਦਾ ਵੀ ਆ ਅਤੇ ਖੇਤੀਬਾੜੀ ਦਾ ਮਾਹਰ ਵੀ ਆ ਜੀ, ਅਮਰ ਤੇ ਹਸੈਨ ਬੰਗਾਲ ਦਾ ਆ, ਨੋਵਲ ਪ੍ਰਾਈਜ਼ ਜੇਤੂ ਆ, ਉਹਨੂੰ ਕਿਉਂ ਨਹੀਂ ਪਾ ਦਿੰਦੇ ਜਿਹਨੇ ਵਿਰੋਧ ਕੀਤਾ ਇਹਨਾਂ ਕਾਨੂੰਨਾਂ ਦਾ? ਇਹ ਡਾਊਟਫੁਲ ਕਮੇਟੀ ਆ ਸਾਡੇ ਸਾਹਮਣੇ, ਇਹ ਇੱਕ ਕਿਸਮ ਦੀ ਤੁਸੀਂ ਕਹਿ ਲਓ ਪ੍ਰੋਗਰੈਸ ਸਮਝਿਆ ਜਾ ਸਕਦਾ ਹੈ ਜਾਂ ਇਸ ਚੀਜ਼ ਨੂੰ ਅੱਗੇ ਟਾਲਣ ਦੀ, ਖਾਸ ਕਰਕੇ 26 ਜਨਵਰੀ ਨੂੰ ਕੰਟਰੋਲ ਕਰਨ ਦੀ ਕੋਈ ਟੈਕਟਿਕ ਤੁਹਾਨੂੰ ਲੱਗਦਾ ਹੈ? ਅਸੀਂ ਇਹਨੂੰ ਜਿੱਤ ਦੇ ਰੂਪ 'ਚ, ਅਸੀਂ ਕਿਸਾਨ ਜਿੱਤ ਦੇ ਰੂਪ 'ਚ ਨਹੀਂ ਲੈ ਰਹੇ, ਪਰ ਸਰਕਾਰ ਦੇ ਮੂੰਹ 'ਤੇ ਚਪੇੜ ਜ਼ਰੂਰ ਆ, ਅਸੀਂ ਜਿੱਤ ਇਸ ਕਰਕੇ ਨਹੀਂ ਲੈ ਰਹੇ, ਇਹਦੇ ਨਾਲ ਥੋੜ੍ਹਾ ਪ੍ਰੋਸੈਸ ਲੰਬਾ ਹੋ ਜਾਂਦਾ ਜੀ, ਕੋਰਟਾਂ ਦਾ ਕੁਦਰਤੀ ਆ, ਉਹਨਾਂ ਦੇ ਕੇਸ ਬਹੁਤ ਸਾਰੇ ਆ, ਜੱਜਾਂ ਦੀ ਗਿਣਤੀ ਘੱਟ ਆ, ਉਹ ਕਿੰਨੀਆਂ ਤਰੀਕਾਂ ਗਾਹ ਲੰਮੀਆਂ ਪੈਂਦੀਆਂ, ਇਹ ਥੋੜ੍ਹਾ ਉਹ ਲਈ ਮੁਸ਼ਕਲ ਹੋ ਜਾਊਗਾ। ਜੇ ਲੋਕ ਹੁਣ ਇਸ ਮੂਡ 'ਚ ਆਏ ਹੋਏ ਆ ਵੀ ਅਸੀਂ ਇਹਨੂੰ ਵਾਪਸ ਕਰਾ ਕੇ ਜਾਣਾ, ਉੱਦਾਂ ਜਾਣਾ ਨਹੀਂ, ਇਹ ਇੱਕ ਕਿਸਾਨੀ ਦਾ ਸੁਭਾਅ ਵੀ ਆ, ਇਹ ਜਦੋਂ ਤੁਰਦੇ ਆ ਜੀ ਭਾਵੇਂ ਥੋੜ੍ਹੇ ਤੁਰਨ ਜਾਂ ਬਹੁਤੇ ਤੁਰਨ, ਜਾਂ ਇਹ ਮਤਲਬ ਕਹਿ ਲਓ ਸਟਰੈਚਰ 'ਤੇ ਜਾਂਦੇ ਆ ਜਾਂ ਜਿੱਤ ਕੇ ਜਾਂਦੇ ਆ ਜੀ। ਬਿਲਕੁਲ ਸੰਧੂ ਜੀ, ਜੀ ਤਾਂ ਕਰਦਾ ਤੁਹਾਡੇ ਨਾਲ ਹੋਰ ਸਵਾਲ ਮੈਂ ਰੱਖਾਂ, ਬਟ ਸਮਾਂ ਸਾਨੂੰ ਇੱਥੇ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ। ਅਗਰ ਇਹ ਚੀਜ਼ 26 ਜਨਵਰੀ ਤੋਂ ਵੱਧ ਜਾਂਦੀ ਹੈ, ਅਗਰ ਸਰਕਾਰ ਅਤੇ ਆਗੂਆਂ ਵੱਲੋਂ ਕੋਈ ਫੈਸਲਾ ਨਹੀਂ ਇਸ ਚੀਜ਼ ਦਾ ਹੁੰਦਾ, ਅਤੇ ਅਗਰ 26 ਜਨਵਰੀ ਵੀ ਲੰਘ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡਾ ਕੀ ਖਿਆਲ ਹੈ ਕਿੰਨੇ ਲੰਬੇ ਸਮੇਂ ਤੱਕ ਇਹ ਚੀਜ਼ ਜਾ ਸਕਦੀ ਹੈ? ਕੀ ਇਹ ਮੋਦੀ ਸਰਕਾਰ ਤੋਂ ਬਾਅਦ ਦੀ ਵੀ ਗੱਲ ਬਣ ਸਕਦੀ ਹੈ 2024 ਸਾਨੂੰ ਸੁਣਨ ਨੂੰ ਮਿਲ ਰਿਹਾ, ਜਾਂ ਤੁਹਾਨੂੰ ਲੱਗਦਾ ਹੈ ਕਿ 26 ਜਨਵਰੀ ਤੱਕ ਇਹਦਾ ਕੋਈ ਨਾ ਕੋਈ ਹੱਲ ਨਿਕਲੂਗਾ? ਅਸੀਂ ਚਾਹੁੰਦੇ ਹਾਂ ਜੀ ਇਹ 20 ਤੋਂ ਪਹਿਲਾਂ ਨਿਕਲਣਾ ਚਾਹੀਦਾ, ਕਿਉਂਕਿ 22 ਤੋਂ ਲੋਕਾਂ ਨੇ ਚੱਲ ਪੈਣਾ ਜੀ, 22-23 ਤੋਂ ਸ਼ੁਰੂ ਹੋ ਜਾਣੇ, ਅਸੀਂ ਚਾਹੁੰਦੇ ਹਾਂ 20 ਤੋਂ ਪਹਿਲਾਂ ਇਹਦਾ ਮੁੱਕਣਾ ਚਾਹੀਦਾ, ਜੇ ਨਹੀਂ ਮੁੱਕਦਾ ਅਪ੍ਰੈਲ ਤੱਕ ਦਾ ਅਸੀਂ ਪ੍ਰੋਗਰਾਮ ਪਹਿਲੇ ਬਣਾਇਆ ਆ, ਅੱਛਾ ਜੀ, ਅਪ੍ਰੈਲ ਤੱਕ ਦਾ ਰਾਸ਼ਨ ਅਸੀਂ ਲਿਆਂਦਾ ਆ, ਪਰ ਰਾਸ਼ਨ ਸਾਡਾ ਤਾਂ ਵਰਤ ਨਹੀਂ ਹੋਇਆ, ਲੋਕ ਇਹਦੇ ਲਈ ਆਉਂਦੇ ਆ ਜੀ, ਚਾਹ ਦੇ ਥਾਂ ਦੁੱਧ ਮਿਲਦਾ, ਪਾਣੀ ਦੇ ਥਾਂ ਲੱਸੀ ਮਿਲਦੀ ਤੁਹਾਡੇ ਸਾਹਮਣੇ ਸਾਰਾ ਕੁਛ, ਉਹ ਅਸੀਂ ਜੇ ਇਹ ਨਹੀਂ ਹੁੰਦਾ ਨਾ ਜੀ, ਇਹ ਫਿਰ 24 ਤੱਕ ਜਾਊਗਾ ਜੀ, ਰੂਪ ਉਹਦਾ ਵੱਖਰਾ ਵੱਖਰਾ ਹੋ ਸਕਦਾ। ਹਾਂਜੀ ਬਿਲਕੁਲ ਬਿਲਕੁਲ, ਇੱਕ ਵਾਰੀ ਫਿਰ ਕੁਲਵੰਤ ਸਿੰਘ ਸੰਧੂ ਜੀ, ਜਮਹੂਰੀ ਕਿਸਾਨ ਯੂਨੀਅਨ ਵੱਲੋਂ ਸਾਡੇ ਨਾਲ ਜੁੜੇ, ਸਿੰਘੂ ਬਾਰਡਰ ਟੀਮ ਪਹੁੰਚੀ ਹੋਈ ਹੈ, ਲਗਾਤਾਰ ਤੁਹਾਨੂੰ ਅਪਡੇਟਸ ਇਸੇ ਤਰ੍ਹਾਂ ਪ੍ਰੋਵਾਈਡ ਕਰਦੇ ਰਹਾਂਗੇ। ਬਟ ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਵੀ ਸਾਨੂੰ ਲਿਖ ਸਕਦੇ ਹੋ, info@justbroadcasting.com, ashmita@justbroadcasting.com। ਇਸੇ ਤਰ੍ਹਾਂ ਤੁਹਾਡੇ ਨਾਲ ਇੱਕ ਇੱਕ ਅਪਡੇਟ ਅਤੇ ਜਾਣਕਾਰੀ ਜ਼ਰੂਰ ਪਹੁੰਚਾਵਾਂਗੇ, ਬਟ ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।